سنگھ کرنا تے کسو والے دا بل کرنا تے ڈگور والے دا اشارنا یا پھر ٹھوک ٹھوک کے لاؤن والے کھلاڑی ہے پہلا جفا اپنی ٹیم دے سی نوجوان لاندا ہویا ہے ایک پاسے ساڈے وچ وشیش طور تے بابا نند سنگھ دی دھرتی تو پوجے ہوئے مہاپرش جتھیدار بابا ہرنیک سنگھ جی نانک سرکلیرا والے پوجے انہوں کا بھی دھنواد کریں گے جو کبڈی نو بہت بڑا پیار کرتے ہیں کبڈی کے کھڑاریاں کا بڑا ستکار کرتے ہیں کلی والے ویر نو بینتی ہے بھی کلی پا دے جنہ کی ڈیوٹی لائی اپا کلی تے ستنام سنگھ جی اپنا ڈیوٹی کہنا دے لئی کلی تے اس ویر نو کہیے بھی گراؤنڈ کے کلی کی ضرورت پہنتی اپا نو جمے جمے لائک پاسے اندرجیت سنگھ نکو خیر دے میدان دے وچ کبڈی پا رہا ہے تے دوسرے پاسے دیکھو نوجوان بڑی ٹرائی کردا ہویا اس نوجوان دے اُتے آ وی نوجوان دا پاک کبڈی خیر دے میدان دے وچ رجی والا تے وٹوہا بلیر خان پور تے جھنڈیاں نال پچھمی ٹوٹیاں تے دھرم کوٹ دیاں ٹیماں نے کھیڈنا ہے یہ ساری ٹیماں اپنی جلدی تیاری کر لینا ہے دیکھو خیر دے میدان دے وچ ایک پاسے گگن دی پائی ہوئی کبڈی دوسرے پاسے مخبوضا نوجوان جتھوں دے سامنے دیکھیے نوجوان خیر دے میدان دے وچ ٹرائی کرنا ہویا اور سامنے دیکھو سما بیتتا جا رہا ہے پر نمبر اپنی ٹیم دے وچ نوجوان لے کے واپس مڑتا ہویا چل بھی گڈی پا کبڈی خیر دے میدان دے وچ ایک پہلے روڈ دیا ساریا ٹیموں نو سدا دے مانگے بھی نال دے نال اپنی تیاری کر لینا لو خیر دے میدان دے وچ ایک پاسے تلے گیا والا لو سامنے گٹ فڑیا تے گٹ چھڑایا منڈا سکھی سمدی اپنی منزل طے کردا ہویا اپنے گھر آیا جسویر سنگھ جی میرج بیرو والے انہاں دا بڑا دھنواد کران گے جنہوں نے بڑے پنجابی میں بولی تو خوش ہو کے مان بخشے سچے پاتشاہ لمبی عمر بخشے انہوں کا بڑا دھنواد ہے جسویر سنگھ جی لو سب نے اندرجیت سنگھ نکو آؤ کلوانت سنگھ جی کوچ صاحب انہوں نے تے ہاتھ پھیر دے رہے لو سب نے نوجوان کی پائی ہوئی کبڈی تلے کیا دی دھرتی کا ایک پاسے چرنا ہے نال گورا ادھر کالے دے نال تھوڑا جا ہاتھ جوڑی آئی نے تو نمبر اپنی ٹیم دے اسے جوڑتا ہوا نوجوان بابا بختیار سنگھ جی گوشالا والے وہ بھی کلی دی ذمہ واری سانبھ لینا ویسے تو چمکور صاحب نوجوان بندے دا کم ہے کلی پونا بھی ਤੋਂ ਮੈਂ ਕਿਹਾ ਸੀ 50 ਦੇ ਅੰਦਰ ਬਾਹਰ ਹੋ ਗਈਆਂ ਹੁਣ ਟੀਮਾਂ ਇਸ ਤੋਂ ਅੱਗੇ ਨਾ ਐਂਟਰ ਕਰੋ ਯਾਰ ਅਵਤਾਰ ਸਿਆ ਫਰੈਂਡਜ ਕਲੱਬ ਜੀਰਾ ਤੇ ਕੰਮਿਆਣਾ ਮੱਲਾ ਕਲਾਂ ਤੇ ਗਗੜਾ ਇੰਦਗੜ ਤੇ ਬਾਬੇ ਕੇ ਕਲੱਬ ਸਰੇਰ ਹਿੰਮਤਪੁਰਾ ਤੇ ਲੋਕੋ ਵਕੀਲਾਂ ਵਾਲਾ ਦੌਦਰ ਲੰਡੇ ਤੇ ਨਿਧਾ ਵਾਲਾ ਤੂਤ ਤੇ ਭੜਾਣਾ ਗੁਲਾਮੀ ਵਾਲਾ ਲੌਂਗੋ ਦੇਵਾ ਦੌਲੇ ਵਾਲਾ ਤੇ ਕੋਟ ਕਰੋੜ ਲੰਗਿਆਣਾ ਤੇ ਸਾਫੂ ਵਾਲਾ ਚੰਦਰ ਤੇ ਕਿਸ਼ਨਪੁਰਾ ਭਾਗਪੁਰ ਗਗੜਾ ਤੇ ਰੋੜੀ ਕਪੂਰਾ ਇਹ 44 ਟੀਮਾਂ ਦੀਆਂ ਆਪਣੇ ਕੋਲ ਟਾਈਆਂ ਨਿਕਲ ਕੇ ਪੁੱਜ ਗਈਆਂ ਨੇ ਇਸ ਲਈ ਟੀਮਾਂ ਦੇ ਜਿਵੇਂ ਜਿਵੇਂ ਮੈਚ ਬੋਲੇ ਜਾ ਰਹੇ ਨੇ ਟੀਮਾਂ ਗੱਡੀਆਂ ਨੇੜੇ ਕਰ ਲੈਣਾ ਤੇ ਪਹਿਲੇ ਰਾਊਂਡ ਦੇ ਵਿੱਚ 5-5, 6-6 ਕਬੱਡੀਆਂ ਦੇ ਕੇ ਜਿਹੜੇ ਮੈਚ ਕਰਾਏ ਜਾਣੇ ਆ फिर ही अपना दूजे राउंड मैच देखांगे इसलिए टीम साडा सहयोग देना और जल्दी तो जल्दी खेड के मैदान के वालों पुजदियां रहन टीम खेड के मैदान सब टीम आने के लिए जल्द सद्दा देवांगे ये टीम अपनी तैयारी रखणगियां सबने खेल के मैदान पाई हुई कबड्डी के दूसरे पास देखो मखू वाला फेर ट्राई करता हुआ खेल के मैदान उठो नौजवान बहुत तकड़ा मैच दोनों टीम के दरमियान खेलिया जा रहा है तलेकिया की टीम जित गई है जी नोट कर लो इतने
ਲੇਕਿਆਂ ਦੀ ਟੀਮ ਨੇ ਬਾਜੀ ਮਾਰ ਲਈ ਹੈ। ਮੈਚ ਬਹੁਤ ਵਧੀਆ ਖੇਡਿਆ ਗਿਆ। ਬੂੜੇ ਵਾਲਾ ਤੇ ਰਾਲਾ ਆ ਜਾਓ ਜੀ ਗਰਾਊਂਡ ਦੇ ਵਿੱਚ। ਰੱਜੀ ਵਾਲਾ ਤੇ ਟੋਹੇ ਦੀਆਂ ਟੀਮਾਂ ਜਿੱਥੇ ਵੀ ਆਵਾਜ਼ ਨੂੰ ਸੁਣਦੀਆਂ ਜਲਦੀ ਸਾਡੇ ਨੇੜੇ ਆ ਜਾਣਾ। ਰੱਜੀ ਵਾਲਾ ਵਰਸੇ ਟੋਹਾ ਮਲੇਰ ਖਾਨਪੁਰ ਤੇ ਝੰਡਿਆਣਾ ਪੱਛਮੀ ਇਹ ਟੀਮਾਂ ਵੀ ਬਿਨਾਂ ਕਿਸੇ ਦੇਰੀ ਤੋਂ ਆਪਣੀ ਤਿਆਰੀ ਕਰ ਲੈਣ। ਧਰਮਕੋਟ ਦੀਆਂ ਟੀਮਾਂ ਵੀ ਆਪੋ ਆਪਣੀ ਤਿਆਰੀ ਕਰ ਲੈਣ। ਆਓ ਜੀ ਬੂੜੇ ਵਾਲਾ ਤੇ ਬਰਨਾਲੇ ਦਾ ਮੈਚ ਯਾਰ ਬੂਟਾ ਸਿੰਘ ਜੀ ਮਾਰੋ ਵਿਸਲ ਜਲਦੀ ਸ਼ੁਰੂ ਕਰਾ ਦਿਓ। ਇੱਕ ਪਾਸੇ ਬਰਨਾਲੇ ਦੀ ਟੀਮ ਹੈ ਔਰ ਦੂਸਰੇ ਪਾਸੇ ਬੂੜੇ ਵਾਲਾ ਨਾਥਾ ਸਾਡਾ ਵੀਰ ਸੁੱਖ ਢਿੱਲੋਂ ਕਨੇਡਾ ਦੇ ਵਿੱਚ ਬੈਠਾ। ਆਪਾਂ ਧੰਨਵਾਦ ਕਰਾਂਗੇ। ਲਓ ਇੱਕ ਪਾਸੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਕੰਨਾਂ ਦੇ ਨਾਲ ਮੋਟਰਸਾਈਕਲ ਵੀ ਖਿੱਚਿਆ ਜਾਣਾ। ਇਹ ਵੀ ਜਿਹੜੀਆਂ ਗੇਮਾਂ ਕੁੱਝ ਸਾਡੇ ਵਿਰਸੇ ਦੇ ਨਾਲ ਜੁੜੀਆਂ ਹੋਈਆਂ। ਲਓ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਬੂੜੇ ਵਾਲੇ ਦੀ ਟੀਮ ਚੜ੍ਹਦੇ ਵਾਲੇ ਪਾਸੇ ਹੋ ਗਈ ਹੈ ਔਰ ਲਹਿੰਦੇ ਵਾਲੇ ਪਾਸੇ ਟੀਮ ਜਿਹੜੀ ਹੈ ਇਹ ਬਰਨਾਲੇ ਦੀ ਹੈ, ਜੱਗੇ ਦਾ ਪਿੰਡ ਬਰਨਾਲਾ। ਲਓ ਦੋਨਾਂ ਟੀਮਾਂ ਦੇ ਦਰਮਿਆਨ ਮੈਚ ਖੇਡਿਆ ਜਾ ਰਿਹਾ। ਇਸ ਵਕਤ ਬਲੇਰ ਖਾਨਪੁਰ ਦੇ ਝੰਡਿਆਣਾ ਪੱਛਮੀ ਗੁਰਮੁਖ ਸਿੰਘ ਜੀ ਜਿਹੋ ਜਿਹਾ ਮੈਚ ਹੁੰਦਾ ਉਹੋ ਜਿਹੇ ਆਪਾਂ ਸਕੋਰ ਦੇ ਰਹੇ ਹੁੰਦੇ। ਕਮਲੋ ਦੱਸ ਦਿਆ ਕਰੋ ਆਹ 6:30 ਆ, ਕੁਝ ਮੈਚ 5:30-6 ਤੇ ਵੀ ਖੇਡੇ ਜਾਣੇ ਆ ਕਿਉਂਕਿ ਪਹਿਲਾ ਰਾਊਂਡ ਜਿੰਨਾ ਵੀ ਆਪਾਂ ਜਲਦੀ ਨੇੜੇ ਲੈ ਜਾਵਾਂਗੇ ਓਨਾ ਹੀ ਫਾਇਦਾ ਆਪਾਂ ਨੂੰ। ਤੇ ਉੱਧਰ ਦੇਖੋ ਮੋਟਰਸਾਈਕਲ ਕੰਨਾਂ ਦੇ ਨਾਲ ਖਿੱਚਿਆ ਜਾਣਾ। ਜ਼ਰੂਰ ਤੁਸੀਂ ਮਾਨ ਸਨਮਾਨ ਕਰਨਾ, ਵਿਅਕਤੀਗਤ ਕਰਤੱਵ ਵੀ ਕੀਤੇ ਜਾ ਰਹੇ ਨੇ। ਇੱਕ ਪਾਸੇ ਜੀਐਸ ਡਿਜੀਟਲ ਸਟੂਡੀਓ ਮਨਸੂਰ ਜਵੇ ਵਾਲੇ ਤੇ ਨਾਲ ਪੰਜਾਬ ਲਾਈਵ 1 ਦੀ ਟੀਮ ਪੁੱਜੀ ਹੋਈ ਹੈ ਜੋ ਪੂਰੀ ਦੁਨੀਆ ਦੇ ਵਿੱਚ ਲਾਈਵ ਕਰ ਰਹੀ ਹੈ ਇਸ ਕਬੱਡੀ ਦੇ ਮਹਾਂਕੁੰਭ ਨੂੰ। ਤੇ ਜ਼ਰੂਰ ਇਹਦੇ ਲਈ ਤਾੜੀਆਂ ਤੇ ਮਾਨ ਸਨਮਾਨ ਤੁਸੀਂ ਕਰਨਾ ਨੌਜਵਾਨ ਦਾ। ਲਓ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਬਰਨਾਲੇ ਵਾਲਾ ਨੌਜਵਾਨ ਫਿਰ ਜੱਫਾ ਲਾਉਂਦਾ ਹੋਇਆ ਆਪਣੀ ਟੀਮ ਦੇ ਹਿੱਸੇ ਨੰਬਰ ਜੋੜਦਾ ਹੋਇਆ ਆਪ ਹੀ ਨੌਜਵਾਨਾਂ ਪਾ ਜਿੰਦੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ। ਰੱਜੀ ਵਾਲਾ ਤੇ ਟੋਹਾ ਬਲੇਰ ਖਾਨਪੁਰ ਤੇ ਝੰਡਿਆਣਾ ਪੱਛਮੀ ਇਹ ਮੈਚ ਖੇਡੇ ਜਾਣਗੇ। ਇਸ ਟੀਮਾਂ ਜਲਦੀ ਤਿਆਰੀ ਕਰ ਲੈਣ ਆਪੋ ਆਪਣੇ। ਲਓ ਸਾਹਮਣੇ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਕਿ ਆ ਕੇ ਵਿੱਚ ਮੈਦਾਨ ਦੇ ਦੇਖੋ ਗੱਭਰੂ ਦੁੱਲੇ ਸ਼ੇਰ ਲਾਉਂਦੇ ਪੱਟਾਂ ਉੱਤੇ ਥਾਪੀਆਂ ਹੋੜੇ ਸਾਨਾ ਬਾਂਗਰ ਭੇੜ ਧੂੜ ਵਿੱਚ ਸਮਾਨਾ ਉੱਡਣੇ ਕਦ ਖੇਡਣ ਮਰਦ ਦਲੇਰ ਇੰਨਾ ਸੌਖਾ ਨੀ ਹਤੋੜਨਾ ਯਾਰ ਟੀਸੀ ਵਾਲਾ ਵੇਰ ਇੰਨਾ ਸੌਖਾ ਨੀ ਹਤੋੜਨਾ ਯਾਰ ਟੀਸੀ ਵਾਲਾ ਵੇਰ। ਲਓ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਦੀ ਪਾਈ ਹੋਈ ਕਬੱਡੀ ਸਰਦਾਰ ਰੂਪ ਸਿੰਘ ਜੀ ਸਰਪੰਚ ਸਾਹਿਬ ਉਹ ਵੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜ ਗਏ। ਉਹਨਾਂ ਨੂੰ ਕਹਾਂਗੇ ਕੁਰਸੀਆਂ ਤੇ ਚਲੇ ਜਾਣ ਸਟੇਜ ਦੇ ਉੱਤੇ ਸਾਡੇ ਸਰਪੰਚ ਸਾਹਿਬ ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਇਸ ਨਗਰ ਦਾ ਮਾਣ ਹੈ ਸਾਰੇ ਭਰਾਵਾਂ ਦਾ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਸਰਪੰਚ ਸਾਹਿਬ ਸਰਦਾਰ ਰੂਪ ਸਿੰਘ ਜੀ ਆਪਣੇ ਮਿੱਤਰਾਂ ਦੇ ਨਾਲ ਸਾਡੇ ਵਿੱਚ ਰੁੱਝੇ ਹੋਏ ਆ। ਬਾਹਰੋਂ ਵੀ ਜਿੰਨੇ ਪੰਚ ਸਰਪੰਚ ਆ ਰਹੇ ਆ ਉਹਨਾਂ ਦੇ ਲਈ ਕੁਰਸੀਆਂ ਜਿਹੜੀਆਂ ਲੱਗੀਆਂ ਹੋਈਆਂ ਜਥੇਦਾਰ ਗੁਰਬਚਨ ਸਿੰਘ ਜੀ ਧਾਲੀਵਾਲ ਸਾਹਿਬ ਵੀ ਪੁੱਜੇ ਹੈ ਹੋਰ ਸਮੁੱਚਾ ਨਗਰ ਆਪਾਂ ਸਾਰਿਆਂ ਦਾ ਧੰਨਵਾਦ ਕਰਾਂਗੇ। ਮੈਚ ਸਮਾਪਨ ਦਾ ਦੱਸ ਬਾਈ ਇਸ ਮੈਚ ਦੇ ਵਿੱਚ ਬਰਨਾਲੇ ਦੀ ਟੀਮ ਨੇ ਜਿੱਤ ਪ੍ਰਾਪਤ ਕਰ ਲਈ ਹੈ। ਨੋਟ ਕਰ ਲਓ ਜੀ ਬਰਨਾਲੇ ਦੀ ਟੀਮ ਜੇਤੂ ਹੈ। ਰੱਜੀ ਵਾਲਾ ਤੇ ਟੋਹਾ ਬਲੇਰ ਖਾਨਪੁਰ ਤੇ ਝੰਡਿਆਣਾ ਪੱਛਮੀ ਇਹ ਟੀਮਾਂ ਆ ਜਾਣ ਜਲਦੀ ਤੋਂ ਜਲਦੀ।
ਝੂਟੀਆਂ ਤੇ ਧਰਮ ਕੋਟਾ ਕਰੋ ਜੀ ਮੈਂ ਜਲਦੀ ਸ਼ੁਰੂ ਫਿਰ ਦੇ ਮੈਦਾਨ ਦੇ ਵਿੱਚ ਗੁਰਮੁਖ ਸਿੰਘ ਜੀ ਸੋਢੀ ਵਾਲਾ ਬੂਟਾ ਸਿੰਘ ਜੀ ਕੋਚ ਗੁਰਜਨ ਸਿੰਘ ਜੀ ਸੰਧੂ ਸਾਰਿਆਂ ਦਾ ਧੰਨਵਾਦ ਕਰਾਂਗੇ ਗੁਰਜੀਤ ਸਿੰਘ ਜੀ ਲੱਗੇ ਵਾਲਾ ਬੇਰੀ ਜੀ ਸਾਡੇ ਦਾਤੇ ਵਾਲੇ ਰਣਜੀਤ ਸਿੰਘ ਜੀ ਦੌਲੀ ਸੁਲਿਹਾਣੀ ਵਾਲੇ ਰੇੜਾ ਜੀ ਰੇਡ ਪਹਿਲਾਂ ਇਹਦੀ ਰੇੜਾ ਕਿਹੜੀ ਟੀਮ ਗਰਾਊਂਡ ਚ ਬਾਹਰਲੇ ਪਾਸੇ ਪਹਿਲਾਂ ਆਉਂਦੀ ਹੈ ਤੋਤਾ ਸਿੰਘ ਵਾਲਾ ਤੇ ਡੋਲੀ ਭਾਈ ਇਹ ਵੀ ਟੀਮਾਂ ਜਲਦੀ ਆ ਜਾਣ ਵੇਟਿੰਗ ਬਾਕਸ ਦੇ ਵਿੱਚ ਸਭ ਟੀਮਾਂ ਨੂੰ ਪਹਿਲਾਂ ਵੀ ਦੱਸਿਆ ਗਿਆ ਵੀ ਟੀ ਸ਼ਰਟਾਂ ਬਾਹਰ ਉਤਾਰ ਕੇ ਆਉਣਾ ਹੈ ਰੱਜੀ ਵਾਲੇ ਦੀ ਟੀਮ ਖੇਡ ਦੇ ਮੈਦਾਨ ਵਿੱਚ ਆਪਾਂ ਦੇਖਾਂਗੇ ਲਹਿੰਦੇ ਵਾਲੇ ਪਾਸੇ ਹੋ ਗਈ ਹੈ ਔਰ ਚੜ੍ਹਦੇ ਵਾਲੇ ਪਾਸੇ ਵਲਟੋਹੋ ਦੀ ਟੀਮ ਹੈ ਲੈ ਮੈਚ ਖੇਡ ਦੇ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਔਰ ਸਭ ਟੀਮਾਂ ਆਪੋ ਆਪਣੀ ਤਿਆਰੀ ਕਰ ਲੈਣ ਬਲੇਰ ਖਾਨਪੁਰ ਤੇ ਝੰਡਿਆਂ ਨਾਲ ਪੱਛਮੀ ਦਾ ਇਸ ਤੋਂ ਅਗਲਾ ਮੈਚ ਖੇਡਿਆ ਜਾਣਾ ਹੈ ਇਹ ਟੀਮਾਂ ਨੂੰ ਬੇਨਤੀ ਕਰਾਂਗੇ ਵੀ ਟੀਮਾਂ ਆਪਣੀ ਜਲਦੀ ਤੋਂ ਜਲਦੀ ਤਿਆਰੀ ਕਰ ਲੈਣ ਬਾਹਰਲੇ ਪਾਸੇ ਤੋਤਾ ਸਿੰਘ ਵਾਲਾ ਤੇ ਡੋਲੀ ਭਾਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਲੱਬ ਡੋਲੀ ਭਾਈ ਤੇ ਜੋਗੇ ਵਾਲਾ ਦੋ ਟੀਮਾਂ ਐਂਟਰ ਹੋਈਆਂ ਨੇ ਜੋਗੇ ਵਾਲਾ ਆਪਣੇ ਡੋਲੀ ਭਾਈ ਦੀਆਂ ਇਹ ਆਪਣੀ ਆਪਣੀ ਤਿਆਰੀ ਕਰ ਲੈਣ ਜਿਵੇਂ ਜਿਵੇਂ ਤੁਸੀਂ ਆਪਣੇ ਨਾਮ ਲਿਖਾਏ ਨੇ ਟੀਮਾਂ ਨੇ ਲਓ ਸਭ ਨੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਦੀ ਪਾਈ ਹੋਈ ਕਬੱਡੀ ਛੋਟਾ ਸਿੰਘ ਜੀ ਕੋਚ ਉਹਨਾਂ ਨੇ ਫੈਸਲਾ ਕਰ ਦਿੱਤਾ ਹੈ ਕਿ ਨੰਬਰ ਜਾਫੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਚੱਲ ਵੀ ਨੌਜਵਾਨਾਂ ਪਾ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਖੇਡਾਂ ਵਿੱਚੋਂ ਖੇਡ ਕਬੱਡੀ ਜਿੰਦ ਜਾਨ ਪੰਜਾਬੀਆਂ ਦੇ ਵਿੱਚ ਵਿਦੇਸ਼ਾਂ ਉੱਚੀ ਕਰਦੀ ਸ਼ਾਨ ਪੰਜਾਬੀਆਂ ਦੇ ਰੰਗ ਮਸਾਲਾਂ ਜੁੱਸੇ ਜਗਦੇ ਨੇ ਭਲਵਾਨਾਂ ਦੇ ਪਰਖੇ ਜਾਣੇ ਵਿੱਚ ਮੈਦਾਨ ਦੇ ਚੋਰ ਜਵਾਨਾਂ ਦੇ ਅੱਜ ਚੋਰ ਪਰਖੇ ਜਾਣੇ ਨੇ ਪੂਰੀ ਦੁਨੀਆਂ ਦੇ ਵਿੱਚੋਂ ਵੱਖ ਵੱਖ ਪਿੰਡਾਂ ਦੇ ਖਿਡਾਰੀ ਜਿਹੜੇ ਹੈ ਟੀਮਾਂ ਦੇ ਵਿੱਚ ਲੈਸ ਹੋ ਕੇ ਆਉਣਗੇ ਤੇ ਮੈਚ ਬੜੇ ਤਕੜੇ ਜਿਹੜੇ ਹੈ ਦੇਖਣ ਨੂੰ ਆਪ ਸਭ ਨੂੰ ਮਿਲ ਰਹੇ ਹੈ ਦਰਸ਼ਕ ਵੀਰ ਵੱਡੇ ਹਜ਼ੂਮ ਦੇ ਵਿੱਚ ਪੁੱਜੇ ਹੋਏ ਆਪਾਂ ਧੰਨਵਾਦ ਕਰਾਂਗੇ ਜਿਹੜੇ ਅਸੀਂ ਵੱਡੇ ਨੂੰ ਪਿਆਰ ਕਰਦੇ ਨੇ ਕਿ ਪੰਜਾਬੀਆਂ ਦੀ ਸਭ ਤੋਂ ਪਿਆਰੀ ਜਿਹੜੀ ਖੇਡ ਆ ਮਾਂ ਖੇਡ ਕਬੱਡੀ ਹੈ ਜਿਸ ਕਬੱਡੀ ਨੂੰ ਇੰਨਾ ਮਾਣ ਦਿੰਦੇ ਨੇ ਆਪਾਂ ਧੰਨਵਾਦ ਕਰਾਂਗੇ ਬਸ ਸਭ ਨੇ ਦੇਖੋ ਖੇਡ ਦੇ ਮੈਦਾਨ ਵਿੱਚ ਨੌਜਵਾਨ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਚੱਲ ਵੀ ਸੋਡੇ ਪਾ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਕਹਿ ਜੀ ਬੂੜੇ ਵਾਲੇ ਤੇ ਬਰਨਾਲੇ ਚੋਂ ਕਿਹੜਾ ਜਿੱਤਿਆ ਬਰਨਾਲੇ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ ਹੈ ਲਓ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਮੈਚ ਸਮਾਪਤ ਹੋ ਚੁੱਕਿਆ ਕਮਲ ਜੀ ਕਿਹੜੀ ਜੇਤੂ ਹੈ ਰੱਜੀ ਵਾਲੇ ਦੀ ਟੀਮ ਜੇਤੂ ਆ ਜੀ ਮਨਪ੍ਰੀਤ ਜੀ ਨੋਟ ਕਰ ਲਓ ਇੱਥੇ ਆਓ ਜੀ ਬਲੇਰ ਖਾਨਪੁਰ ਤੇ ਝੰਡਿਆਣਾ ਪੱਛਮੀ ਦੋਨਾਂ ਟੀਮਾਂ ਨੂੰ ਛੱਡ ਦਿਓ ਉੱਥੋਂ ਇਸ ਤੋਂ ਅੱਗੇ ਢੋਟੀਆਂ ਤੇ ਧਰਮ ਕੋਟਾ ਇਹ ਟੀਮਾਂ ਗਰਾਊਂਡ ਦੇ ਵਿੱਚ ਪੁੱਜਣਗੀਆਂ ਤੋਤਾ ਸਿੰਘ ਵਾਲਾ ਤੇ ਡੋਲੀ ਭਾਈ ਇਹ ਵੀ ਆਪਣੀ ਤਿਆਰੀ ਕਰ ਲੈਣ ਇੱਕ
ਪਾਸੇ ਬਲੇਰ ਖਾਨਪੁਰ ਦੀ ਟੀਮ ਹੈ ਔਰ ਦੂਸਰੇ ਪਾਸੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਝੰਡਿਆਣਾ ਪੱਛਮੀ। ਦੋਨਾਂ ਟੀਮਾਂ ਦਾ ਮੈਚ ਬਹੁਤ ਤਕੜਾ ਹੀ ਸ਼ੁਰੂ ਜਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਢੁੱਟੀਆਂ ਤੇ ਧਰਮਕੋਟ ਮਾਰੂ ਜੀ ਰਿਸ਼ਤ ਦੇ ਮੈਚ ਨਾਲ ਦੀ ਨਾਲ ਹੀ ਸ਼ੁਰੂ ਕਰ ਦਿਆ ਕਰੋ ਗਰਾਊਂਡ ਦੇ ਵਿੱਚ। ਡਗਰੂ ਵਰਸੇ ਬੁੱਟਰ ਫਰੈਂਡਜ ਕਲੱਬ ਜੀਰਾ ਤੇ ਕੰਬਿਆਣਾ ਇਹ ਵੀ ਟੀਮ ਆਪਣੀ ਜਲਦੀ ਤਿਆਰੀ ਕਰ ਲੈਣ। ਬਲੇਰ ਖਾਨਪੁਰ ਦੀ ਟੀਮ ਜਿਹੜੀ ਆਪਾਂ ਦੇਖੀ ਵੀ ਚੜ੍ਹਦੇ ਵਾਲੇ ਪਾਸੇ ਹੋ ਗਈ ਜ਼ਿਲ੍ਹਾ ਜਲੰਧਰ ਤੇ ਦੂਸਰੇ ਪਾਸੇ ਦੇਖੋ ਖੇਡ ਦੇ ਮੈਦਾਨ ਵਿੱਚ ਗੱਗੂ ਪੁਲਿਸ ਵਾਲਾ ਔਰ ਨਾਲ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਗੋਰਾ ਚਾਰ ਜਾਫੀ ਝੰਡਿਆਣਾ ਪੱਛਮੀ ਰਵੀ ਦਾ ਪਿੰਡ ਹੈ ਜਿਸ ਨੌਜਵਾਨ ਦਾ ਅੱਜ ਵਿਸ਼ੇਸ਼ ਸਨਮਾਨ ਵੀ ਕੀਤਾ ਜਾਵੇਗਾ ਬਾਬਾ ਮਨਸਾਗਰ ਕਲੱਬ ਵੱਲੋਂ ਰਵੀ ਝੰਡਿਆਣੇ ਦਾ ਮੰਗਲ ਘੱਲਾਂ ਦਾ ਅੱਜ ਵਿਸ਼ੇਸ਼ ਸਨਮਾਨ ਕੀਤਾ ਜਾਣਾ। ਬੂਟਾ ਸਿੰਘ ਜੀ ਦਾ ਫੈਸਲਾ ਆਖਰੀ ਫੈਸਲਾ ਆਵੇਗਾ ਮੰਨਣਾ ਪੈਣਾ। ਰੌਲਾ ਨੀ ਰੱਪਾ ਨੀ ਕੋਈ ਗੱਲ ਨੀ ਵੀਰੇ ਰੈਫਰੀ ਦਾ ਫੈਸਲਾ ਤਾਂ ਪਹਿਲਾਂ ਵੀ ਬੋਲਿਆ ਗਿਆ ਕੋਈ ਗੱਲ ਨੀ ਪੁੱਤ ਰੈਫਰੀ ਕੋਈ ਰੱਬ ਨੀ ਹੁੰਦਾ। ਲਓ ਦੇਖੋ ਸਾਹਮਣੇ ਇੱਕ ਪਾਸੇ ਬਲੇਰ ਖਾਨਪੁਰ ਦੀ ਟੀਮ ਜੱਗਾ ਬਰਨਾਲੇ ਦਾ ਕੈਨੇਡਾ ਵੀ ਖੇਡਿਆ ਇੰਡੀਆ ਵੀ ਖੇਡਦਾ ਲਓ ਸਾਹਮਣੇ ਪਹਿਲੀ ਕਬੱਡੀ ਮੰਟੂ ਦੀ ਪੈਂਦੀ ਹੈ ਖੇਡ ਦੇ ਮੈਦਾਨ ਦੇ ਵਿੱਚ ਬਲੇਰ ਖਾਨ ਦੀ ਧਰਤੀ ਦਾ ਨੌਜਵਾਨ ਸਾਹਮਣੇ ਦੇਖੋ ਸੁਖਾ ਪਹਿਲਾ ਜੱਫਾ ਆਪਣੀ ਟੀਮ ਦੇ ਹਿੱਸੇ ਲਾਉਂਦਾ ਹੋਇਆ ਆਪਾਂ ਸਾਹਮਣੇ ਦੇਖਾਂਗੇ ਇੱਕ ਪਾਸੇ ਦੁਆਬੇ ਦੀ ਟੀਮ ਤੇ ਦੂਸਰੇ ਪਾਸੇ ਮਾਲਵੇ ਦੀ ਟੀਮ ਹੈ। ਤਕੜਾ ਮੈਚ ਕਬੱਡੀ ਦਾ ਖੇਡਿਆ ਜਾ ਰਿਹਾ ਹੈ ਗੁੱਡ ਜਜਮੈਂਟ ਹਲਕਾ ਜਿਹਾ ਟੱਚ ਕਰਕੇ ਸੋਨੂ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ ਚੱਲ ਵੀ ਨੌਜਵਾਨਾਂ ਪਾ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ। ਇੱਧਰ ਦੇਖੀਏ ਮਾਝੇ ਦੇ ਦੋ ਭਜੈਲ ਪੁੱਜੇ ਹੈ ਇਹਨਾਂ ਨੇ ਵੀ ਕੁਝ ਜਿਹੜਾ 300 ਡੰਡ ਲਾ ਕੇ ਆਪ ਸਭ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਣਾ ਹੈ ਤੁਸੀਂ ਮਾਨ ਸਨਮਾਨ ਬਖਸ਼ਣੇ ਹੈ। ਲਓ ਸਾਹਮਣੇ ਇੱਕ ਪਾਸੇ ਜੱਗਾ ਨੌਜਵਾਨ ਬਰਨਾਲੇ ਦੀ ਧਰਤੀ ਦਾ ਦੂਸਰੇ ਪਾਸੇ ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਜਦੋਂ ਜਹਦ ਕਰਦਾ ਹੋਇਆ ਲੱਗ ਜੂ ਪਤਾ ਤਾੜੀਆਂ ਭੱਜੀਆਂ ਤੋਂ ਪਤਾ ਲੱਗ ਜਾਂਦਾ ਲੋਕਾਂ ਦੇ ਦਿਲ ਲੱਗਿਆਂ ਦਾ ਇੱਥੇ ਦੁਨੀਆਂ ਪੁੱਜਦੀ ਆ ਯੋਧਿਆਂ ਨੂੰ ਤੇ ਨਾ ਨਹੀਂ ਲੈਂਦਾ ਬਿੱਟੂ ਕੋਈ ਭੱਜਿਆਂ ਦਾ ਇੱਥੇ ਦੁਨੀਆਂ ਪੂਜਦੀ ਆ ਯੋਧਿਆਂ ਨੂੰ ਨਾ ਨਹੀਂ ਲੈਂਦਾ ਕੋਈ ਮੈਦਾਨੋਂ ਭੱਜਿਆਂ ਦਾ। ਬਰਨਾਲੇ ਵਾਲੇ ਨੇ ਜਾ ਜੱਫਾ ਆਪਣੀ ਟੀਮ ਦੇ ਹਿੱਸੇ ਨੰਬਰ ਜੋੜ ਦਿੱਤਾ ਹੈ। ਲਓ ਸਾਹਮਣੇ ਇੱਕ ਪਾਸੇ ਸ਼ੇਰੇ ਦੀ ਕਬੱਡੀ ਹੈ ਦੂਸਰੇ ਪਾਸੇ ਕੋਰਾ ਸਾਹਮਣੇ ਨੌਜਵਾਨ ਟਰਾਈ ਕਰਦਾ ਹੋਇਆ ਗੱਭਰੂ ਦੇ ਉੱਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਚੱਲ ਵੀ ਨੌਜਵਾਨਾਂ ਗੱਗੂ ਆਓ ਸਾਹਮਣੇ ਅਗਲੀ ਕਬੱਡੀ ਪਾਉਂਦਾ ਹੋਇਆ ਲਓ ਸਾਹਮਣੇ ਗੱਗੂ ਦੀ ਪਾਈ ਹੋਈ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਦੋ ਨੰਬਰ ਤੋਂ ਨੌਜਵਾਨ ਸੁੱਖਾ ਫੇਰ ਟੁੱਟ ਕੇ ਪੈ ਗਿਆ ਇੱਕ ਵਕੀਲਾਂ ਵਾਲੇ ਦਾ ਸੁੱਖਾ ਮੇਰੇ ਵੀਰੋ। ਲਓ ਸਾਹਮਣੇ ਇੱਧਰ ਵੀ ਨੌਜਵਾਨ ਗੱਗੂ ਪੁਲਿਸ ਵਾਲਾ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ ਔਰ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਤਕੜਾ ਖੇਡਿਆ ਜਾ ਰਿਹਾ ਹੈ। ਇਸ ਤੋਂ ਅਗਲਾ ਮੈਚ ਢੁੱਟੀਆਂ ਤੇ ਧਰਮਕੋਟ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਇਹ ਵੀ ਟੀਮਾਂ ਪੂਰੀ ਤਿਆਰੀ ਦੇ ਵਿੱਚ ਨੇ। ਇੱਕ ਪਾਸੇ ਪੰਜਾਬ ਪੁਲਿਸ ਵਾਲਾ ਤੇ ਦੂਸਰੇ ਪਾਸੇ ਸੋਨਾ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਪੂਰੀ ਟਰਾਈ ਕਰਦਾ ਹੋਇਆ ਹਾਂ ਹੱਥ ਘੁੱਟ ਕੇ ਫੜ ਲੈ ਵੀ ਅਜੇ ਸਾਡੀ ਉਮਰ ਨਿਆਣੀ ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੇ
लो देखो सामने अगली कबड्डी फिर मल्ट दी पैंदी है। चार जाफी सामने खेड दे मैदान दे विच है। दो नंबर ते उड़ना सप खड़ा है। लो सामने देखो खेड दे मैदान दे विच है। एक पासे दुआबे वाला संदीप लंगलंबिया दे लागे पिंड है बलेर खानपुर उत्थों दा राजवान अपनी टीम दे हिस्से नंबर जोड़दा होया। इधर देख लो बाबा डांगा च फसिया करदा हुण पतंदरा खंगी जाणा किसे ने तैनूं चिट्ठी पाई सी। लो सामने देखो खेड के मैदान औखा हो जाता जिन्ने पुठे काम सारे पंजाबियों ने करने होंगे। लो देखो सामने खेड के मैदान बल्ले सोने आ सामने शेरा एक सुनेर पिंड का एक राउवाल की धरती का एक आ सामने शेर राजवान नंबर लैके वापस मुड़ता हुआ अपनी टीम के हिस्से चल भी राजवाना पा भी मंटू कबड्डी तकड़ा मैच कबड्डी का दर्शक भी खेलिया जा रहा दोनों टीम आप सामने देखिए तकड़ा संघर्ष कर दिया लगातार जफे लाने वाले खिलाड़ी है ये तो अच कुछ करके जाएंगे। तकड़ा मैच दोनों टीमों के दरमियान खेलिया गया इस मैच के बलेर खानपुर की टीम मनप्रीत जी जेतू नोट कर लो इतने बलेर खानपुर की टीम जेतू है टोटिया के धर्मकोट वाले आज उसी ग्राउंड टी शर्ट बाहर उतार के रखनिया है जिहड़ी टीम का एक खिलाड़ी भी टी शर्ट पा के आ गया वो सारी टीम बाईपास वापस की जानी है और नाल दी नाल बाहर कर देनी है टीम। एक पासे साडे मित्रां दी दुनिया दे विच एक ने सरदार सुखदेव सिंह जी खोसा डांगा गाल आ गए बच्चे साढ़े जुम्मे ना पै जी कि भरावा यह जे अपना कराया करो कोई नहीं कोई नहीं कम ही पंजाबी तो मैंने कोई कर ही नहीं सकता साढ़े क्लब वाले कहते भी जिम्मेवारी कोई नहीं कोई नहीं कोई नहीं बस हूं तो निकल गया मौत ना मखौल करने वाली कौम यही है होर नहीं कोई नेड़े आ। मैच शुरू कराओ जी इन्हों धर्मकोट तो टोटिया सुखदेव सिंह जी खोसा हेड मुंशी थाना जीरा जिन्हां दी फ्रेंडज क्लब चलती है वह भी साढ़े विशेष तौर पर नाल भाई जगतार सिंह जी वेलकम साउंड सर्विस वाले अपने मित्रां दे नाल जग्गू उहनां दे नाल पुज्जे धन्नवाद करांगे ते कुर्सियां जरूर लै लो जगतार सिंह जी। हाँ कि टीम नहीं ग्राउंड दे विच आई बई ਟੋਟੀਆਂ ਵਾਲੇ ਸਾਹਮਣੇ ਆ ਰਹੇ ਗਰਾਊਂਡ ਦੇ ਵਿੱਚ ਟੋਟੀਆਂ ਤੋਤਾ ਸਿੰਘ ਵਾਲਾ ਤੇ ਡੋਲੀ ਭਾਈ ਇਹ ਟੀਮਾਂ ਪਹਿਲਾਂ ਹੀ ਤਿਆਰ ਪੁਰ ਤਿਆਰ ਰਿਹਾ ਕਰਨ ਯਾਰ ਟੋਟਾ ਸਿੰਘ ਜੀ ਮਾਰੀਏ ਵਿਸਲ ਤੇ ਮੈਚ ਸ਼ੁਰੂ ਕਰੀਏ ਆਪਾਂ ਤੋਤਾ ਸਿੰਘ ਵਾਲਾ ਤੇ ਡੋਲੀ ਭਾਈ ਦੀਆਂ ਟੀਮਾਂ ਨੂੰ ਬੇਨਤੀ ਵੀ ਬਾਹਰਲੇ ਪਾਸੇ ਤਿਆਰ ਹੈ ਧੰਨਵਾਦ ਦੋਨਾਂ ਟੀਮਾਂ ਦਾ। ਲੋ ਇੱਕ ਪਾਸੇ ਢੋਟੀਆਂ ਦੀ ਟੀਮ ਲਹਿੰਦੇ ਵਾਲੇ ਪਾਸੇ ਵਿੱਚ ਕੁਝ ਮੁੰਡੇ ਦੋ ਕੁ ਚੋਲਾ ਸਾਹਿਬ ਦੇ ਨੇ ਸੁਖਮਣ ਦਾ ਪਿੰਡ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਨਗਰੀ ਹੈ ਤੇ ਮੈਚ ਆ ਵੀ ਤਕੜਾ ਸ਼ੁਰੂ ਹੋ ਜਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਮਾਰੋ ਜੀ ਵਿਸਲ। श्री हरगोबिंद साहब क्लब डरोली भाई ते जोगे वाला डगरू ते बुटर फ्रेंडज क्लब जीरा ते कम्मे वाला यह सारिया टीम जल्दी साढ़े लागे आनगियां बारले पासे ਮਾਲੇ ਦਾ ਮੈਚ ਆਵੇ ਬਾਰਵਾਂ ਮੈਚ ਆ ਜਾਣਾ ਧਰਮਕੋਟ ਦੀ ਟੀਮ ਚੜ੍ਹਦੇ ਵਾਲੇ ਪਾਸੇ ਹੈ ਲੈਂਦੇ ਵਾਲੇ ਪਾਸੇ ਟੋਟੀਆਂ ਗੁਰਜਰ ਟੋਟੀਆਂ ਦਾ ਪਿੰਡ ਹੈ ਮਲ ਟੋਟੀਆਂ ਵਾਲਾ। ਲਓ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਮਾਝੇ ਤੇ ਮਾਲਵੇ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਪੰਜਾਬ ਭਰ ਦੇ ਵਿੱਚ
ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਚੁਣ ਕੇ ਖਿਡਾਰੀ ਲੈ ਕੇ ਆਉਂਦੇ ਸਭ ਟੀਮਾਂ ਨੇ। ਡੋਲੀ ਵਾਲਾ ਰਿੰਪਾ ਵੀ ਆਪਣੀ ਟੀਮ ਦੇ ਵਿੱਚ ਪੂਰੀ ਤਿਆਰੀ ਦੇ ਵਿੱਚ ਹੈ। ਆਹ ਸਭ ਨੂੰ ਸੱਦੇ ਨੇ 14, 15 ਤੇ 16 ਤਰੀਕ ਹੈ। ਡੋਲੀ ਭਾਈ ਦਾ ਕਬੱਡੀ ਕੱਪ ਪੂਰੀ ਦੁਨੀਆਂ ਦੇ ਵਿੱਚ ਮਸ਼ਹੂਰ ਹੈ। ਆਓ ਸਭ ਨੇ ਖੇਡ ਦੇ ਮੈਦਾਨ ਦੇ ਵਿੱਚ ਚੋਲਾ ਸਾਹਿਬ ਦੀ ਧਰਤੀ ਦਾ ਜੱਸਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਸਭ ਨੇ ਧਰਮਕੋਟ 14 ਤਰੀਕ ਮਾਘੀ ਵਾਲੇ ਦਿਨ ਕਬੱਡੀ ਦਾ ਵੱਡਾ ਕੱਪ ਕਰਾ ਰਹੇ ਨੇ। ਬਸ ਸਭ ਨੇ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਨੰਬਰ ਲੈ ਕੇ ਪਹਿਲਾਂ ਵਾਪਸ ਮੁੜਦਾ ਹੋਇਆ ਆਪਣੀ ਟੀਮ ਦੇ ਲਈ। ਚੱਲ ਵੀ ਨੌਜਵਾਨ ਪਾ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਗੁਰਮੁਖ ਸਿੰਘ ਜੀ ਮੈਚ ਤੋਂ ਮੈਂ ਜਿਵੇਂ ਕਿਹਾ ਵੀ ਜਿਹੋ ਜਿਹਾ ਮੈਚ ਹੋ ਜਾਏ ਕਬੱਡੀਆਂ ਸਭ ਤੋਂ ਵੱਧ ਕਿਸੇ ਨੂੰ ਕਬੱਡੀ ਨਹੀਂ ਦੇਣੀ। ਪਹਿਲਾ ਰਾਊਂਡ ਜਿਹੜਾ ਹੈ 5, 5.5 ਵੀ ਹੋ ਸਕਦੇ ਆ, 6 ਵੀ ਹੋ ਸਕਦੇ ਆ, ਤੇ 7 ਪੁਆਇੰਟ ਤਾਂ ਉਸ ਟੀਮ ਨੂੰ ਦੇਣੇ ਜਦੋਂ ਮੈਚ ਫਸ ਗਿਆ ਦੋਨਾਂ ਟੀਮਾਂ ਦਾ, ਕਿਉਂਕਿ ਪਹਿਲਾ ਰਾਊਂਡ ਆਪਾਂ ਸਮੇਂ ਦੇ ਨਾਲ ਹੀ ਆਪਾਂ ਲਾਗੇ ਲੈ ਜਾਣਾ। ਉਸ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਵੀ ਕਿੰਨਾ ਕਿੰਨਾ ਟਾਈਮ ਦੇਣਾ ਜਦੋਂ ਦੂਜੇ ਰਾਊਂਡ ਦੇ ਵਿੱਚ ਪੂਰੀ ਕਰੀਮ ਆ ਗਈ ਸਾਹਮਣੇ। ਸਭ ਨੇ ਖੇਡ ਦੇ ਮੈਦਾਨ ਦੇ ਵਿੱਚ ਮੈਚ ਵੀ ਤਕੜੇ ਖੇਡੇ ਜਾ ਰਹੇ ਨੇ ਤੇ ਦਰਸ਼ਕ ਵੀਰਾਂ ਦਾ ਵੀ ਹਜੂਮ ਜਿਹੜਾ ਪੂਰਾ ਆ ਰਿਹਾ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਦਰਸ਼ਕ ਵੀਰਾਂ ਦਾ ਜਿਹੜੇ ਆਪੋ ਆਪਣੇ ਕੰਮ ਧੰਦੇ ਛੱਡ ਕੇ ਪੁੱਜ ਰਹੇ ਆ, ਸਾਰਿਆਂ ਦਾ ਧੰਨਵਾਦ ਹੈ। ਬਾਹਰਲੇ ਪਾਸੇ ਟੀਮਾਂ ਤਿਆਰ ਰਹਿਣ, ਜਿਵੇਂ ਜਿਵੇਂ ਆਪਾਂ ਸੱਦਾ ਦੇ ਰਹੇ ਹਾਂ ਟੀਮਾਂ ਨੂੰ ਉਸੇ ਤਰ੍ਹਾਂ ਟੀਮਾਂ ਆਪਣੀ ਤਿਆਰੀ ਦੇ ਵਿੱਚ ਰਹਿਣ। ਬਾਬਾ ਜੀ ਤੁਹਾਡਾ ਜਲ ਵਾਲੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਉਹ ਪਿੱਛੇ ਜਾਵੜੋ, ਤੁਸੀਂ ਜਿਹਨੂੰ ਲੋੜ ਆ ਤੁਹਾਡੇ ਕੋਲ ਆਪੇ ਆਊਗਾ ਪਾਣੀ ਪੀਣ, ਕਿਉਂਕਿ ਭਲਵਾਨਾਂ ਦੇ ਵਿੱਚ ਮਾੜੇ ਬੰਦੇ ਦਾ ਕੋਈ ਕੰਮ ਨਹੀਂ ਹੁੰਦਾ। ਲਓ ਸਾਹਮਣੇ ਦੇਖੋ ਇੱਕ ਪਾਸੇ ਸਾਜੇ ਵਾਲਾ, ਦੂਜੇ ਪਾਸੇ ਨੌਜਵਾਨ ਧਰਮਕੋਟੀਆ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਚੱਲ ਵੀ ਨੌਜਵਾਨਾਂ ਪਾਖਾ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ। ਬੋਟਾ ਜੀ ਉਮਰੀ ਹੋ ਗਈ ਗਰਾਊਂਡ ਦੇ ਉੱਤੇ ਆਪਣੀ ਹਾਜ਼ਰੀ ਲੈ ਕੇ ਜਾਣਾ ਨਾਲ ਦੀ ਨਾਲ। ਆਪਾਂ ਦਰਸ਼ਕਾਂ ਦੇ ਰੂਬਰੂ ਤੇ ਦੂਜੇ ਰਾਊਂਡ ਦੇ ਵਿੱਚ ਫਿਰ ਜਿਹੜੇ ਦੋ ਬੈਂਕ ਜੁਆਇੰਟ ਕਮੇਟਰੀ ਚੱਲ ਹੀ ਪਈ ਆ। ਤੋਤਾ ਸਿੰਘ ਵਾਲਾ ਤੇ ਡੋਲੀ ਭਾਈ ਦੋਵੇਂ ਟੀਮਾਂ ਆ ਗਈਆਂ ਨੇ, ਠੀਕ ਆ ਜੀ ਧੰਨਵਾਦ। ਸ੍ਰੀ ਹਰਗੋਬਿੰਦ ਸਾਹਿਬ ਕਲੱਬ ਡੋਲੀ ਭਾਈ ਤੇ ਜੋਗੇ ਵਾਲਾ, ਇਹ ਵੀ ਅਗਲਾ ਮੈਚ ਖੇਡਿਆ ਜਾਣਾ। ਡਗਰੂ ਤੇ ਬੁੱਟਰ, ਫਰੈਂਡਜ ਕਲੱਬ ਜੀਰਾ ਤੇ ਕੰਮਿਆਣਾ, ਇੰਦਗੜ੍ਹ ਦੇ ਬਾਬੇ ਕੇ ਕਲੱਬ ਸੁਨੇਰ, ਇਹ ਸਾਰੀਆਂ ਟੀਮਾਂ ਹੋ ਜਾਣ ਦਲੇਰ ਤੇ ਲਾਉਣਾ ਦੇਰ। ਹੈਲੋ ਹੈਲੋ ਬੁੱਢਾ ਜੀ ਆਜੋ,
ਗੁਰਮੁਖ ਸਿੰਘ ਜੀ ਆਪਣੇ ਕੋਲ 50 ਟੀਮਾਂ ਹੋ ਗਈਆਂ, ਤੁਹਾਨੂੰ ਮੈਂ ਪਹਿਲਾਂ ਕਿਹਾ 5.5-6 ਪਰ ਜਿਹੜਾ ਮੈਚ ਵਧੀਆ ਉਹਨੂੰ 7 ਤੋਂ ਵੱਧ ਨਹੀਂ ਕਿਸੇ ਨੂੰ ਵੀ ਕਬੱਡੀਆਂ ਦੇਣੀਆਂ। ਤੁਸੀਂ ਇੱਥੇ ਟੋਟੀਆਂ ਜੇਤੂ ਕਰ ਲਾ ਮਨਪ੍ਰੀਤ, ਟੋਟੀਆਂ ਜੇਤੂ ਹੈ। ਸਾਰਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਰ ਰੱਖੀ ਮੇਰੀ। ਮਨਸੂਰ ਦੇਵੀ ਦੀ ਧਰਤੀ ਪੂਰੀ ਦੁਨੀਆਂ ਵਿੱਚ ਪ੍ਰਸਿੱਧ ਹੈ। ਧੰਨ ਧੰਨ ਬਾਬਾ ਮਨਸਾ ਗਿਰ ਜੀ, ਇਹ ਦੁਨੀਆਂ ਗੱਲਾਂ ਕਰਦੀ ਹੈ। ਉਹ ਦੁਨੀਆਂ ਦਾ ਵਟਭਾਗਾ ਬੰਦਾ ਜਿਸ ਤੇ ਰਹਿਮ ਤੇਰੇ ਦਰਦੀ ਹੈ। ਕਬੱਡੀ ਦੇ ਖੇਡ ਮੈਦਾਨ ਦੀ ਜਦੋਂ ਝਾਤ ਵੱਜਦੀ ਹੈ, ਪੰਜਾਬ ਦੇ ਸੁਪਰ ਸਟਾਰ ਖਿਡਾਰੀ ਆ ਜਿਸ ਧਰਤੀ ਤੇ ਪੁੱਜੇ ਹੋਏ ਹੈ। ਮੁਕਾਬਲਾ ਡੋਲੀ ਭਾਈ ਤੇ ਤੋਤਾ ਸਿੰਘ ਵਾਲੀ ਦੀ ਟੀਮ ਦੇ ਦਰਮਿਆਨ ਇਸ ਕਬੱਡੀ ਦੇ ਖੇਡ ਮੈਦਾਨ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਔਰ ਨਾਲ ਹੀ ਮੈਂ ਬੇਨਤੀ ਕਰਦੇ ਹਾਂ ਸ੍ਰੀ ਗੁਰੂ ਹਰਗੋਬਿੰਦ ਸਪੋਰਟਸ ਕਬੱਡੀ ਕਲੱਬ ਡੋਲੀ ਭਾਈ ਤੇ ਜੋਗੇ ਵਾਲਾ ਡਗਰੂ ਵਾਸੇ ਬੁੱਟਰ, ਨਾਲ ਹੀ ਮੈਂ ਬੇਨਤੀ ਕਰਾਂਗਾ ਅਹਿਮਗੜ੍ਹ ਤੇ ਬਾਬੇ ਕੇ ਸੁਨੇਹਰ, ਹਿੰਮਤਪੁਰਾ ਤੇ ਲੋਕੋ, ਵਕੀਲਾਂ ਵਾਲਾ ਤੇ ਦਾਦਰ, ਲੰਡੇ ਤੇ ਨੇਧਾ ਵਾਲਾ, ਤੋਤੋ ਪੜਾਣਾ, ਗੁਲਾਮੀ ਵਾਲਾ ਤੇ ਲੰਗੋਦੇਵਾ, ਦੌਲੇ ਵਾਲਾ ਤੇ ਕੋਟਕੋਟ, ਲੰਗੇਆਣਾ ਤੇ ਸਾਥੂ ਵਾਲਾ, ਚੰਗੜ ਤੇ ਕਿਸ਼ਨਪੁਰਾ, ਭਾਗਪੁਰ ਗਗੜਾ ਤੇ ਰੋੜੀ ਕਪੂਰਾ, ਫਰੈਂਡਰੀ ਕਬੱਡੀ ਕਲੱਬ ਜੀਰਾ ਵਰਸੀ ਕੰਮੇਆਣਾ, ਮਾਲਾ ਕਲਾਂ ਵਰਸੀ ਗਗੜਾ। ਔਰ ਨਾਲ ਹੀ ਮੇਰੀ ਬੇਨਤੀ ਹੈ ਬਘੇਲੇ ਵਾਲਾ ਤੇ ਸ੍ਰੀ ਗੁਰੂ ਹਰਗੋਬਿੰਦ ਸਪੋਰਟਸ ਕਬੱਡੀ ਕਲੱਬ ਸੁਨੇਹਰ, ਇਹ ਸਾਰੀਆਂ ਜਿਹੜੀਆਂ ਟੀਮਾਂ ਆਪਾਂ ਆਪਣੇ ਮੈਚ ਨੋਟ ਕਰ ਲੈਣਾ, ਪੂਰੀ ਜਿਹੜੀ ਲਿਸਟ ਹੈ ਮੈਂ ਸਾਰੀਆਂ ਟੀਮਾਂ ਦੀ ਕੰਟੀਨਿਊ ਜਿਹੜੀ ਉਹ ਬੋਲ ਦਿੱਤੀ ਹੈ। ਕੋਈ ਵੀ ਕਿਸੇ ਟੀਮ ਦਾ ਪਲੇਅਰ ਆ ਕੇ ਨਾ ਕਵੇ ਵੀ ਸਾਡਾ ਮੈਚ ਬੋਲਿਆ ਨੀ ਜਾਂ ਸਾਨੂੰ ਸੁਣਿਆ ਨੀ, ਇਹ ਸਾਰੀਆਂ ਜਿਹੜੀਆਂ ਟੀਮਾਂ ਚੱਲਦੇ ਮੈਚ ਵਿੱਚ ਪੁੱਜਣਗੀਆਂ। ਡੋਲੀ ਭਾਈ ਵਰਸਜ ਤੋਤਾ ਸਿੰਘ ਵਾਲਾ, ਮਾਰੋ ਜੀ ਵਿਸਲ, ਕਬੱਡੀ ਦਾ ਮੁਕਾਬਲਾ ਇਸ ਖੇਡ ਮੈਦਾਨ ਵਿੱਚ ਕਰੀਏ ਸ਼ੁਰੂ। ਇਹ ਬਾਬਾ ਮਨਸਾ ਗਿਰ ਜੀ ਯਾਦਗਾਰੀ ਕਬੱਡੀ ਦਾ ਕੱਪ ਤੇ ਸਲਾਨਾ ਜਿਹੜਾ ਸੱਭਿਆਚਾਰਕ ਜੋੜ ਮੇਲਾ, ਜਿੰਨੀਆਂ ਵੀ ਇਸ ਕਬੱਡੀ ਦੇ ਮਹਾਂਕੁੰਭ ਵਿੱਚ ਰੱਬ ਰੂਪੀ ਸੰਗਤਾਂ ਪੁੱਜੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਉਧਰਲੇ ਬੰਨੇ ਆਪਾਂ ਸਤਿਕਾਰ ਕਰਦੇ ਹਾਂ ਪੰਜਾਬ ਲਾਈਵ ਨੰਬਰ 1 ਸਾਡੇ ਵੀਰ ਪੂਰੀ ਦੁਨੀਆਂ ਵਿੱਚ ਟੈਲੀਕਾਸਟ ਕਰ ਰਹੇ ਹੈ ਕਬੱਡੀ ਦਾ ਮਹਾਂਕੁੰਭ। ਇਸ ਪ੍ਰਬੰਧਕ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸਰਦਾਰ ਸਤਨਾਮ ਸਿੰਘ ਜੀ, ਸਾਡੇ ਵੀਰ ਸਰਦਾਰ ਪੂਰਨ ਸਿੰਘ ਜੀ, ਸਾਡੇ ਸਰਦਾਰ ਸੁਲੱਖਣ ਸਿੰਘ ਹੋਰੀ, ਸਾਡੇ ਵੀਰ ਪੱਪੇ ਹੋਰੀ, ਕੁੱਲ ਮਿਲਾ ਕੇ ਸਰਦਾਰ ਲਖਵੀਰ ਸਿੰਘ ਹੋਰੀ, ਸਾਰੇ ਵੀਰ ਆਦਰ ਤੇ ਮਾਣਯੋਗ ਨੇ। ਡੋਲੀ ਭਾਈ ਦੀ ਟੀਮ ਜਿਹੜੀ ਪੁੱਜ ਗਈ ਲਹਿੰਦੇ ਵਾਲੀ ਸਾਈਡ, ਚੜ੍ਹਦੇ ਵਾਲੀ ਸਾਈਡ ਜਿਹੜੀ ਟੀਮ ਹੈ ਤੋਤਾ ਸਿੰਘ ਵਾਲੀ ਦੀ, ਸਾਡੇ ਉਸਤਾਦ ਲੋਕ ਯਾਨੀ ਕਰਨੈਲ ਸਿੰਘ ਜੀ ਉਹਨਾਂ ਦਾ ਲੱਗਾ ਹੋਇਆ ਗੱਬਰ ਲਾਈਟ ਸਾਊਂਡ, ਜਿਹਦੀ ਆਵਾਜ਼ ਬੜੀ ਦੂਰ ਤੱਕ ਪੁੱਜਦੀ ਹੈ। ਕੁੱਝ ਰੈਫਰੀਆਂ ਦਾ ਧੰਨਵਾਦ ਕਰਦੇ ਹਾਂ। ਡੋਲੀ ਭਾਈ ਪਿੰਡ ਕਬੱਡੀ ਦੇ ਖੇਡ ਮੈਦਾਨ ਵਿੱਚ, ਇਹ ਹੈ ਜੱਗਾ ਡੋਲੀ ਵਾਲਾ ਕਬੱਡੀ ਦੇ ਖੇਡ ਮੈਦਾਨ ਵਿੱਚ ਲਾਜਾਫਾ ਆਪਣੀ ਟੀਮ ਨੂੰ ਉਸੇ ਲੱਖਾ ਜਿਹਾ ਪੁਆਇੰਟ ਜੋੜਦਾ ਹੋਇਆ। ਉਧਰਲੇ ਬੰਨੇ ਗੁਰਜੀਤ ਦੀ ਪਾਈ ਹੋਈ ਕਬੱਡੀ ਨਾਲ ਜੁੜੀਏ, ਚਾਰ ਜਾਫੀ ਤੋਤਾ ਸਿੰਘ ਵਾਲੇ ਦੀ ਟੀਮ ਨੂੰ ਆਹ ਸਾਹਮਣੇ ਦੇਖਾਂਗੇ ਧਰਮਕੋਟ ਏਰੀਏ ਦੇ ਗੱਭਰੂ ਕਬੱਡੀ ਦੇ ਖੇਡ ਮੈਦਾਨ ਵਿੱਚ ਨੱਚਦੀਆਂ ਫਿਰਨ ਜਵਾਨੀਆਂ, ਜਿਵੇਂ ਅੱਗਾ ਹਾਰਦੀਆਂ ਇੱਕ ਦੂਜੇ ਨੂੰ ਦੇਖ ਦੇਖ ਕੇ ਕਿਵੇਂ ਦਹਾੜਦੀਆਂ ਕਿ ਨੱਚਦੀਆਂ ਫਿਰਨ ਜਵਾਨੀਆਂ। ਇਹ ਖਿਡਾਰੀ ਨਿੱਕਾ ਪਾਲਾ ਨੌਜਵਾਨ ਵਕੀਲਾਂ ਵਾਲੇ ਜਿਵੇਂ ਮਸ਼ਹੂਰ ਕੀਤਾ, ਉਸੇ ਤਰ੍ਹਾਂ ਇਹ ਨੌਜਵਾਨ ਨੇ ਵੀ ਕਬੱਡੀ ਜੱਗ ਵਿੱਚ ਬਹੁਤ ਵੱਡਾ ਨਾਮ ਪੈਦਾ ਕਰਨ ਵਾਲੀ ਗੱਲ ਕੀਤੀ ਹੈ। ਕਿਉਂਕਿ ਫੇਰ ਉਹ ਦੀ ਧਰਤੀ ਤੇ 7 ਤਰੀਕ ਨੂੰ ਕਬੱਡੀ ਦਾ ਟੂਰਨਾਮੈਂਟ ਹੋਇਆ। ਕਬੱਡੀ ਦੇ ਖੇਡ ਮੈਦਾਨ ਵਿੱਚ ਦੇਖਾਂਗੇ ਪੈਂਦੀ ਹੋਈ ਕਬੱਡੀ। ਉਧਰਲੇ ਬੰਨੇ ਜਿਸ ਧਰਤੀ ਦਾ ਨੀਨਾ ਨੰਬਰਦਾਰ ਕਬੱਡੀ ਦਾ ਵਰਲਡ ਕੱਪ ਵੀ ਖੇਡਿਆ, ਔਰ ਜਿਸ ਧਰਤੀ ਦੇ ਨੌਜਵਾਨ ਰਿੰਪੇ ਹੋਰਾਂ ਨੇ 16 ਤਰੀਕ ਨੂੰ ਸੱਦੇ ਦਿੱਤੇ ਹੈ, ਲੱਖ 75 ਪ੍ਰਾਈਜ਼ ਹੈ,
ਆਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ, ਬੈਟਰੇਡ ਵੜੀ ਆਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਆ ਖਿਡਾਰੀ ਦਾ ਪਿੰਡ ਲਹਾਰਾ ਤੇ ਕਹਿੰਦੇ ਗੋਪੀ ਨਾਮ ਹੈ, ਸਨਾਜਵਨ ਕਬੱਡੀ ਦੇ ਖੇਡ ਮੈਦਾਨ ਵਿੱਚ ਅੱਜ ਪੂਰਾ ਦਿਨ ਇਸ ਕਬੱਡੀ ਦੇ ਖੇਡ ਨਾਲ ਰੌਣਕਾਂ ਲੱਗਣਗੀਆਂ। ਗੋਪੀ ਲੋਹਾਰੇ ਵਾਲਾ ਆ ਕਬੱਡੀ ਖੇਡ ਮੈਦਾਨ ਵਿੱਚ ਭੱਜਾ ਜਾਂਦਾ ਹੈ। ਇਸ ਤੋਂ ਬਾਅਦ ਮੈਂ ਬੇਨਤੀ ਕਰਦੇ ਹਾਂ ਵੀ ਜੋਗੇ ਵਾਲਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਪੋਰਟਸ ਕਬੱਡੀ ਕਲੱਬ ਡੋਲੀ ਭਾਈ, ਡੋਲੀ ਵਾਲਿਓ ਦੂਜੀ ਟੀਮ ਹੈਗੀ ਕਿ ਨਹੀਂ ਦੱਸੋ ਮਾੜਾ ਰਿੰਪੇ ਹੈਗੀ ਆ ਜੀ, ਬਹੁਤ ਬਹੁਤ ਧੰਨਵਾਦ। ਨਾਲ ਹੀ ਦਗਰੂ ਦੇ ਬੁੱਢਰ ਇਹ ਪਹਿਲਾ ਰਾਉਂਡ, ਇਹ ਖਿਡਾਰੀ ਦਾ ਪਿੰਡ ਕਹਿੰਦੇ ਗੱਜਣ ਵਾਲਾ ਗੁਰਦਰਸ਼ਨ ਸਿੰਘ ਨਾਮ ਹੈ, ਗੋਲੋ ਗਰੁੱਪ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਹ ਸੁਖਮਨ ਚੋਹਲੇ ਦੀ ਟੀਮ ਦਾ ਖਿਡਾਰੀ ਹੈ। ਇਧਰਲੇ ਬੰਨੇ ਗੁਰੂ ਗੋਬਿੰਦ ਸਿੰਘ ਅਕੈਡਮੀ ਕੋਟਲੀ ਥਾਨ ਸਿੰਘ ਦੇ ਲਈ ਖੇਡਿਆ। ਆਹ ਖਿਤਾਬ ਇਹਨੂੰ ਜਦੋਂ ਮਿਲਿਆ ਮੇਰੇ ਵੀਰੋ, ਇਹਨੂੰ ਗਰਿੱਪ ਦੇ ਤੌਰ ਤੇ ਜਾਣਿਆ ਜਾਂਦਾ ਹੈ ਕਿਉਂਕਿ ਇਹਦੇ ਗੁੱਟ ਦਾ ਗਰਿੱਪ ਬਹੁਤ ਤਕੜਾ ਹੈ। ਇਹ ਗੱਜਣ ਵਾਲੀ ਦੀ ਧਰਤੀ ਦਾ ਗੋਲੋ ਗਰਿੱਪ, ਕਬੱਡੀ ਦਾ ਸਟਾਰ। ਉਧਰਲੇ ਬੰਨੇ ਗਗਨ ਦੀ ਪਾਈਪ ਕਬੱਡੀ, ਹਰੀ ਸਿੰਘ ਨਾਜਵਨ ਕਰਦਾ ਹੋਇਆ ਟਰਾਈ। ਉੱਚਾ ਲੰਮਾ ਗੱਭਰੂ, ਇਹਦੀ ਉੱਚੀ ਲੰਮੀ ਹੇਕ, ਸਾਮ ਲੈ ਮਾਏ ਪੋਣੀਆਂ, ਮੈਨੂੰ ਗੱਭਰੂ ਲੈਣ ਦੇ ਵੇਖ, ਚੱਲ ਵੀ ਨਾਜਵਨ। ਹੈਲੋ, ਸਾਡੇ ਵਿੱਚ ਕਬੱਡੀ ਦਾ ਅੰਤਰਰਾਸ਼ਟਰੀ ਖਿਡਾਰੀ ਮੰਗਲ ਘਾਲੀ, ਉਹ ਵੀ ਪਹੁੰਚ ਚੁੱਕਿਆ, ਗੋਡੇ ਦਾ ਆਪਰੇਸ਼ਨ ਹੋਣ ਕਰਕੇ ਤੁਹਾਨੂੰ ਪਤਾ ਮੈਦਾਨਾਂ ਤੋਂ ਦੂਰ ਹੈ, ਪਰ ਕਬੱਡੀ ਦਾ ਸਟਾਰ ਖਿਡਾਰੀ ਹੈ ਸੱਚੇ ਪਾਤਸ਼ਾਹ ਮੀਰ ਕਰੀ, ਜਲਦ ਠੀਕ ਹੋਵੇ, ਉਹਦਾ ਵਿਸ਼ੇਸ਼ ਸਨਮਾਨ ਵੀ ਕੀਤਾ ਜਾਣਾ ਅੱਜ ਗੋਪੀ ਸੀਪਾ ਤੇ ਲਖਵੀਰ ਵੱਲੋਂ। ਉਸ ਵੀਰ ਦਾ ਵੀ ਆਪਾਂ ਧੰਨਵਾਦ ਕਰਾਂਗੇ ਉੱਥੇ ਪੁੱਜਣ ਤੇ। ਹਾਂਜੀ ਬੋਟਾ ਜੀ, ਔਰ ਇਸ ਦੇ ਨਾਲ ਹੀ ਮੁਕਾਬਲਾ ਸਮਾਪਤੀ ਵੱਲ ਹੈ। ਇਸ ਮੈਚ ਦੇ ਵਿੱਚੋਂ ਡੋਲੀ ਭਾਈ ਦੀ ਟੀਮ ਨੇ ਮੈਚ ਜਿੱਤ ਲਿਆ ਹੈ। ਅਗਲਾ ਮੈਚ ਵੀ ਜਿਹੜਾ ਕਬੱਡੀ ਦੇ ਖੇਡ ਮੈਦਾਨ ਵਿੱਚ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਪੋਰਟਸ ਕਬੱਡੀ ਕਲੱਬ ਡੋਲੀ ਭਾਈ, ਮੀਰੀ ਪੀਰੀ ਦੇ ਮਾਲਕ ਦਾ ਕੱਦ ਦਰਸ਼ਕ ਵੀਰੋ 7 ਫੁੱਟ ਤੇ 2 ਇੰਚ ਸੀ। ਛੇਵੀਂ ਪਾਤਸ਼ਾਹੀ ਆਪ ਭਲਵਾਨੀ ਕਰਦੇ ਰਹੇ ਹੈ। ਉਹਨਾਂ ਦੀ ਚਰਨ ਮੁਬਾਰਕ ਧਰਤੀ ਹੈ ਡੋਲੀ ਭਾਈ ਪਿੰਡ ਤੇ ਜੋਗੇ ਵਾਲਾ, ਦੋਵੇਂ ਜਿਹੜੀਆਂ ਟੀਮਾਂ ਕਬੱਡੀ ਦੇ ਖੇਡ ਮੈਦਾਨ ਦੇ ਵੱਲ ਪੁੱਜ ਚੁੱਕੀਆਂ ਨੇ। ਦੁੱਧ ਮੱਖਣ ਨਾਲ ਪਲੀ ਜਵਾਨੀ ਖਾਂਦੀ ਲੱਡੂ ਪੇੜੇ, ਸੱਸੇ ਨੇ ਮੈਨੂੰ ਨੱਚ ਲੈਣ ਦੇ ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੇ ਮੈਨੂੰ ਨੱਚ ਲੈਣ ਦੇ। ਅੱਜ ਇਸ ਧਰਤੀ ਤੇ ਰੌਣਕਾਂ ਲੱਗੀਆਂ ਨੇ, ਔਰ ਕੱਲ ਜਿਹੜੀ ਰੌਣਕ ਹੈ ਠੱਠੇ ਦੀ ਧਰਤੀ ਤੇ ਲੱਗਣੀ ਹੈ, ਕਬੱਡੀ ਓਪਨ ਦੇ ਮੈਚ ਹੋਣਗੇ। ਆਓ ਜੀ, ਜੋਗੇ ਵਾਲਾ ਤੇ ਕਬੱਡੀ ਦੇ ਖੇਡ ਮੈਦਾਨ ਵਿੱਚ ਜਿਹੜਾ ਮੈਚ ਡੋਲੀ ਭਾਈ ਦੀ ਟੀਮ ਦੇ ਦਰਮਿਆਨ, ਇਸ ਤੋਂ ਬਾਅਦ ਬੁੱਟਰ ਤੇ ਡਗਰੂ ਉਹ ਵੀ ਆਪਣੇ ਲੰਗੋਟੇ ਲਾ ਕੇ ਗਰਾਊਂਡ ਦੇ ਨੇੜੇ ਆ ਜਾਣ। ਉਸ ਤੋਂ ਬਾਅਦ ਮੈਂ ਸੱਦਾ ਦੇਵਾਂਗਾ ਐਂਦਗੜ੍ਹ ਤੇ ਬਾਬੇ ਕੇ ਸੁਨੇਰ, ਐਂਦਗੜ੍ਹ ਜੀਤਾ ਕੋਟਕੋਟ ਵਾਲਾ ਤੇ ਪੀਰੀ ਬੰਬ ਦਾਤੇ ਵਾਲਾ। ਰੈਫਰੀ ਵੀਰਾਂ ਨੂੰ ਬੇਨਤੀ ਹੈ ਆਪਣੀ ਜ਼ਿੰਮੇਵਾਰੀ ਸਾਂਭ ਲਓ, ਕਿਰਪਾ ਕਰਕੇ ਸਾਨੂੰ ਕਹਿਣ ਦੀ ਲੋੜ ਨਾ ਪਵੇ, 5 ਰੈਫਰੀਆਂ ਦੀ ਹੈ। ਸਾਰੀਆਂ ਟੀਮਾਂ ਨੋਟ ਕਰ ਲਓ ਵੀ ਕਿਸੇ ਦਾ ਮੈਚ ਨਹੀਂ ਅੱਗੇ ਪਿੱਛੇ ਹੋਣਾ, ਕਿਸੇ ਟੀਮ ਦਾ ਕੋਈ ਵੀ ਮੈਚ ਜਿਹੜਾ ਅੱਗੇ ਪਿੱਛੇ ਨਹੀਂ ਹੋਣਾ, ਭਾਵੇਂ ਉਹ ਸਾਡੇ ਗਵਾਂਢ ਦੀ ਟੀਮ ਆ ਭਾਵੇਂ ਜਿਲ੍ਹੇ ਫਰੀਦਕੋਟ ਦੀ ਹੈ। ਕੋਈ ਵੀ ਟੀਮ ਨੋਟ ਕਰ ਲਵੇ, ਸਾਰੀਆਂ ਟੀਮਾਂ ਲਈ ਜਿਹੜੇ ਕਬੱਡੀ ਦੇ ਕਾਨੂੰਨ ਹੈ, ਕਬੱਡੀ ਦੇ ਨਿਯਮ ਹੈ, ਉਹ ਇੰਨ ਬਿੰਨ ਹੈ। ਕੋਈ ਵੀ ਪਲੇਅਰ ਸਾਨੂੰ ਆ ਕੇ ਨਾ ਕਹੇ ਸਾਡਾ ਮੈਚ ਅੱਗੇ ਕਰ ਦਿਓ, ਸਾਡਾ ਮੈਚ ਪਿੱਛੇ ਕਰ ਦਿਓ। ਕਿਰਪਾ ਕਰਕੇ ਸਾਰੀਆਂ ਟੀਮਾਂ ਨੋਟ ਕਰ ਲੈਣ, ਜਿਵੇਂ ਟਾਈਆਂ ਨਿਕਲੀਆਂ ਓਦਾਂ ਹੀ ਮੈਚ ਹੋਣੇ ਹੈ, ਇਹ ਨੋਟ ਕਰ ਲੈਂਦੀ। ਜੋਗੇ ਵਾਲੇ ਦੀ ਟੀਮ ਹੈ ਚੜ੍ਹਦੇ ਵਾਲੀ ਸਾਈਡ, ਲਹਿੰਦੇ ਵਾਲੀ ਸਾਈਡ ਜਿਹੜੀ ਟੀਮ ਹੈ ਡੋਲੀ ਭਾਈ ਦੀ, ਇਹ ਨਾਲ ਜੁੜ ਖੇਡ ਮੈਦਾਨ ਵੀ ਦੇਖਾਂਗੇ। ਗਗਨ ਜੋਗੇ ਵਾਲੀ ਇਹਦਾ ਵੀਰ ਵੀ ਪੁੱਜਿਆ ਆਇਆ ਕਬੱਡੀ ਦੇ ਖੇਡ ਮੈਦਾਨ ਵਿੱਚ। ਆ ਦੇਖੀਏ ਨਾਲ ਜੁੜ, ਕਦੇ ਸੱਜੇ ਕਦੇ ਖੱਬੇ ਕਦੇ ਲੈਫਟ ਕਦੇ ਰਾਈਟ ਚੱਲਦਾ ਹੋਇਆ ਕਬੱਡੀ ਦਾ ਇਹ ਮੁਕਾਬਲਾ, ਤੇ ਅੰਤ ਜਿਹੜਾ ਇਸ ਸਮੇਂ ਜੋਗੇ ਵਾਲੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਕੁਲਵੰਤ ਸਿੰਘ ਦੀ ਕਾਹਲੋ ਸਾਹਿਬ ਦੀ ਟੀਮ ਹੈ। ਅੱਜ ਗਗਨ ਜੋਗੇ ਵਾਲੀ ਇਹਨੇ ਪੁੱਜਣਾ ਸੀ, ਕੱਲ ਕਬੱਡੀ ਖੇਡੀ ਹੈ,
ਕੱਲ ਕਹਿੰਦੇ ਵੀ ਮਹਿਤੇ ਕਬੱਡੀ ਦੇ ਕੱਪ ਦਾ ਬੈਸ ਰਿਹਾ ਤੇ ਅੱਜ ਉਹਦੇ ਨਗਰ ਕਬੱਡੀ ਦਾ ਬਹੁਤ ਤਕੜਾ ਸ਼ੋਅ ਮੈਚ ਹੈ। ਸੁਲਤਾਨਪੁਰ ਲੋਧੀ ਗਿੱਦੜਵਿੰਡੀ ਦੇ ਲਾਗੇ ਅੱਜ ਸ਼ੋਅ ਮੈਚ ਖੇਡ ਰਹੇ ਮੇਰੇ ਵੀਰ ਨੇ। ਆਹ ਦੇਖੀਏ ਨਾਜਣ ਕਬੱਡੀ ਦੇ ਖੇਡ ਮੈਦਾਨ ਵਿੱਚ ਬੱਜੀ ਸੀ ਕਹਿੰਦੀ ਟੋਲੀ ਭਾਈ ਤੇ ਜੋਗੇ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਤੇ ਮੋਗੇ ਦੀ ਟੱਕਰ ਇਸ ਕਬੱਡੀ ਦੇ ਖੇਡ ਮੈਦਾਨ ਵਿੱਚ ਹੈ। ਆਹ ਕੁਲਵੰਤ ਸਿੰਘ ਜੀ ਕਾਹਲੋਂ ਦਾ ਮੁੰਡਾ ਕਬੱਡੀ ਪਾਉਣ ਚੱਲਿਆ ਜਿਹਨੇ ਕਹਿੰਦੇ ਮਹੂ ਏਰੀਏ 'ਚ ਕਬੱਡੀ ਦਾ ਬੂਟਾ ਲਾਇਆ ਤੇ ਪੱਪੂ ਵਰਗੇ ਗਗਨ ਵਰਗੇ ਕਬੱਡੀ ਦੇ ਸਟਾਰ ਪੈਦਾ ਕੀਤੇ ਹੈ। ਆਹਦਾ ਸੁਪੁੱਤਰ ਗੁਰਸੇਵਕ ਸਿੰਘ ਕਬੱਡੀ ਪਾਉਂਦਾ ਹੋਇਆ ਐਨ ਉੱਚੀ ਲੰਮੀ ਡੀਲ ਡਾਲ ਤੇ ਉਧਰਲੇ ਬੰਨੇ ਸਾਦੇ ਵਾਲੀਏ ਗੁਰਜੰਟ ਨੇ ਆਹ ਫੈਸਲਾ ਕਰ ਦਿੱਤਾ ਵੀ ਅੰਕ ਜੋਗੇਵਾਲ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਜਲਦੀ ਦੇ ਨਾਲ ਡਗਰੂ ਤੇ ਬੁਲਟਰ ਸਾਹਿਬ ਸ੍ਰੀ ਗੁਰੂ ਹਰਗ੍ਰੰਥ ਸਪੋਰਟਸ ਸਨੇਰ ਤੇ ਬਘੇਲਾ ਜੀ ਇਹ ਟੀਮਾਂ ਨੋਟ ਕਰ ਲੈਣਾ। ਸਾਹਿਬ ਸ੍ਰੀ ਗੁਰੂ ਹਰਗ੍ਰੰਥ ਸਪੋਰਟਸ ਕਬੱਡੀ ਦਾ ਸਨੇਰ ਤੇ ਬਘੇਲਾ ਇਹ ਟੀਮਾਂ ਜਿਹੜੀਆਂ ਆਪਣੀ ਤਿਆਰੀ ਕਰਕੇ ਕਬੱਡੀ ਦੇ ਖੇਡ ਮੈਦਾਨ ਦੇ ਵੱਲ ਆ ਜਾਣ ਸਨੇਰ ਵਾਸਤੇ ਬਘੇਲਾ। ਉਸ ਤੋਂ ਬਾਅਦ ਫਰੈਂਡ ਕਬੱਡੀ ਕਲੱਬ ਜੀਰਾ ਤੇ ਕੰਮੇ ਆਣਾ ਮਾਲਾ ਤੇ ਗਗੜਾ ਇੰਦਗੜ੍ਹ ਤੇ ਬਾਬੇ ਕੇ ਸਨੇਰ ਹਿੰਮਤਪੁਰਾ ਤੇ ਲੋਕੋ ਵਕੀਲਾਂ ਵਾਲਾ ਤੇ ਦਾਗਰ ਲੰਡੇ ਤੇ ਨੇਧਾ ਵਾਲਾ ਤੂਤ ਤੇ ਪੜਾਣਾ ਗੁਲਾਮੀ ਵਾਲਾ ਤੇ ਲੋਂਗੋ ਦੇਵਾ ਨਾਲ ਹੀ ਦੌਲੇ ਵਾਲਾ ਤੇ ਕੋਟਕੋਟ ਔਰ ਲੰਗਿਆਣਾ ਤੇ ਸਰਫ ਵਾਲਾ ਚੰਦਰ ਤੇ ਕਿਸ਼ਨਪੁਰਾ ਭਾਗਪੁਰ ਗਗੜਾ ਤੇ ਰੋੜੀ ਕੋਰਾ ਇਹ ਸਾਰੀਆਂ ਟੀਮਾਂ ਦੇ ਜਿਵੇਂ ਟਾਈਆਂ ਨਿਕਲੀਆਂ ਉਸੇ ਤਰ੍ਹਾਂ ਹੀ ਮੈਚ ਹੋਣੇ ਹੈ। ਕੋਈ ਵੀ ਟੀਮ ਦਾ ਪਲੇਅਰ ਆ ਕੇ ਸਾਨੂੰ ਕਹੇ ਨਾ ਵੀ ਸਾਡਾ ਜਿਹੜਾ ਮੈਚ ਅੱਗੇ ਪਿੱਛੇ ਕਰ ਦਿਓ ਬੱਠੇ ਭੈਣੀ ਦਾ ਮੇਰਾ ਵੀਰ ਗਰਾਊਂਡ ਦੇ ਜਿਹੜੇ ਚੱਕਰ ਲਾਊਗਾ ਬੱਠੇ ਭੈਣੀ ਵਾਲਾ ਮੇਰਾ ਵੀਰ। ਮੈਚ ਸਮਾਪਤ ਹੈ। ਇਸ ਮੈਚ ਦੇ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਪੋਰਟਸ ਕਬੱਡੀ ਕਲੱਬ ਡੋਲੀ ਭਾਈ ਦੀ ਟੀਮ ਨੇ ਜਿਹੜਾ ਇਹ ਮੈਚ ਜਿੱਤ ਲਿਆ ਸਾਡੇ ਵੀਰ ਨੋਟ ਕਰ ਲੈਣਾ ਡੋਲੀ ਭਾਈ ਦੀ ਟੀਮ ਨੇ ਮੈਚ ਜਿੱਤ ਲਿਆ ਪਹਿਲਾਂ ਕੱਲੀ ਡੋਲੀ ਜਿੱਤੀ ਹੈ ਇਹ ਵੀ ਨੋਟ ਕਰ ਲਿਓ ਬੱਲ ਜੀ ਤੇ ਹੁਣ ਛੇਵੀਂ ਪਾਤਸ਼ਾਹੀ ਦੇ ਨਾਮ ਦੇ ਉੱਪਰ ਬਣੀ ਹੋਈ ਕਲੱਬ ਉਹ ਜਿੱਤ ਰਹੀ ਹੈ। ਇਸ ਤੋਂ ਬਾਅਦ ਡਗਰੂ ਵਰਸੇ ਬੁੱਟਰ ਦੋਵੇਂ ਟੀਮਾਂ ਆ ਜਾਣ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਬੱਡੀ ਕਲੱਬ ਸਨੇਰ ਤੇ ਬਘੇਲੇ ਵਾਲਾ ਇਹ ਟੀਮਾਂ ਤਿਆਰ ਹੋ ਗਈ ਕਬੱਡੀ ਦੇ ਗਰਾਊਂਡ ਵਿੱਚ ਪੁੱਜਿਆ ਨਾ। ਉਸ ਤੋਂ ਬਾਅਦ ਫਰੈਂਡ ਦੀ ਕਬੱਡੀ ਕਲੱਬ ਜੀਰਾ ਤੇ ਕੰਮਿਆਣੇ ਦੀ ਟੀਮ ਪਹੁੰਚ ਗਈ ਆ ਸਾਡੇ ਕੋਲੇ ਤੇ ਫਰੈਂਡ ਦੀ ਕਬੱਡੀ ਕਲੱਬ ਜੀਰਾ ਆ ਜਾਵੇ ਨਾਲ ਹੀ ਮਾਲਾ ਕਲਾਂ ਤੇ ਗਗੜਾ ਇੰਦਗੜ੍ਹ ਤੇ ਬਾਬੇ ਕੇ ਸਨੇਰ ਹਿੰਮਤਪੁਰਾ ਤੇ ਲੋਕੋ ਇਹ ਸਾਰੀਆਂ ਟੀਮਾਂ ਜਿੱਥੇ ਮੇਰੀ ਆਵਾਜ਼ ਨੂੰ ਸੁਣਦੀਆਂ ਨੇ ਕਿਰਪਾ ਕਰਕੇ ਆਪੋ ਆਪਣੀ ਤਿਆਰੀ ਕਰਕੇ ਕਬੱਡੀ ਦੇ ਖੇਡ ਮੈਦਾਨ ਦੇ ਵੱਲ ਪੁੱਜਦੀਆਂ ਜਾਣ। ਵਕੀਲਾਂ ਵਾਲਾ ਤੇ ਦੌਲਦਰ ਲੰਡੇ ਤੇ ਨੇਧਾ ਵਾਲਾ ਤੋਤ ਤੇ ਪੜਾਣਾ ਗੁਲਾਮੀ ਵਾਲਾ ਤੇ ਲੋਂਗੋ ਦੇਵਾ ਔਰ ਦੌਲੇ ਵਾਲਾ ਤੇ ਕੋਟਕੋਟ ਲੰਗਿਆਣਾ ਤੇ ਸਾਫ ਵਾਲਾ ਚੰਦਰ ਤੇ ਕਿਸ਼ਨਪੁਰਾ ਭਾਗਪੁਰ ਗਗੜਾ ਤੇ ਰੋੜੀ ਕਪੂਰਾ ਇਹ ਸਾਰੀਆਂ ਟੀਮਾਂ ਮੈਂ ਤਿੰਨ ਵਾਰੀ ਜਿਹੜੀ ਪੂਰੀ ਲਿਸਟ ਹੈ ਉਹ ਰਿਪੀਟ ਕਰ ਦਿੱਤੀ ਹੈ। ਕੋਈ ਵੀ ਟੀਮ ਦਾ ਕੋਈ ਵੀ ਪਲੇਅਰ ਲੇਟ ਨਾ ਹੋਵੇ ਜਿਹੜੀ ਟੀਮ ਚੱਲਦੇ ਮੈਚ ਵਿੱਚ ਨਾ ਪੁੱਜੀ ਤੇ ਆਪਣੇ ਆਪ ਨੂੰ ਕੱਟਿਆ ਸਮਝਣ ਉਹ ਟੀਮਾਂ। ਬੁੱਟਰ ਤੇ ਡਗਰੂ ਦਾ ਮੈਚ ਸ਼ੁਰੂ ਕਰਾ ਦਿਓ ਜੀ ਕਬੱਡੀ ਦੇ ਖੇਡ ਮੈਦਾਨ ਵਿੱਚ ਬੁੱਟਰ ਵਾਸਤੇ ਡਗਰੂ ਤੇ ਨਾਲ ਹੀ ਫਰੈਂਡ ਦੀ ਕਬੱਡੀ ਕਲੱਬ ਜੀਰਾ ਤੇ ਕੰਮਿਆਣਾ ਜੀ ਫਰੈਂਡ ਦੀ ਕਬੱਡੀ ਕਲੱਬ ਜੀਰਾ ਤੇ ਕੰਮਿਆਣੇ ਦੀ ਟੀਮ ਪਹੁੰਚ ਗਈ ਹੈ। ਬੁੱਟਰਾਂ ਦੀ ਟੀਮ ਜੀ ਬੁੱਟਰ ਬੁੱਟਰ ਤੇ ਡਗਰੂ ਦਾ ਮੈਚ ਸ਼ੁਰੂ ਕਰਾ ਦਿਓ ਜੀ ਕਿਰਪਾ ਕਰਕੇ ਜਲਦੀ ਨਾਲ। ਸੁਖਦੇਵ ਸਿੰਘ ਜੀ ਖੋਸਾ ਪੰਜਾਬ ਪੁਲਿਸ ਸਿਟੀ ਥਾਣਾ ਮੈਚ ਦਾ ਅੱਗੇ ਪਿੱਛੇ ਕਿਉਂ ਕਿਰਪਾ ਕਰਕੇ ਯਾਰ ਪਲੇਅਰਾਂ ਨੂੰ ਬੇਨਤੀ ਵੀ ਮੈਚ ਅੱਗੇ ਪਿੱਛੇ ਨਾ ਕਰਾਇਓ।
ਜੀ ਦੋਵੇਂ ਟੀਮਾਂ ਕੰਮਿਆਣਾ ਪਹੁੰਚੀ ਹੋਈ ਆ। ਫਰੈਂਡ ਦੀ ਕਬੱਡੀ ਕਲੱਬ ਜੀਰੋ ਦੀ ਟੀਮ ਆ ਜਾਵੇ ਕਿਰਪਾ ਕਰਕੇ ਜਲਦੀ ਨਾਲ। ਮਾਲਾ ਕਲਾਂ ਤੇ ਗਗੜਾ ਹਿੰਮਤਪੁਰਾ ਤੋਂ ਲੋਕੋ ਜੀ, ਹਿੰਮਤਪੁਰਾ ਤੋਂ ਲੋਕੋ ਵਕੀਲਾਂ ਵਾਲਾ ਤੇ ਗਾਗੜ ਜੀ, ਇਹ ਟੀਮਾਂ ਆਪਣੀ ਤਿਆਰੀ ਕਰਕੇ ਵੇਟਿੰਗ ਮਾਲ ਦੇ ਨੇੜੇ ਪੁੱਜ ਜਾਣ। ਲਓ ਕਬੱਡੀ ਦੇ ਖੇਡ ਮੈਦਾਨ ਵਿੱਚ ਬੁੱਟਰ ਦੀ ਜਿਹੜੀ ਟੀਮ ਹੈ ਚੜ੍ਹਦੇ ਵਾਲੀ ਸਾਈਡ, ਇਹ ਨੌਜਵਾਨ ਕਬੱਡੀ ਦੇ ਖੇਡ ਮੈਦਾਨ ਵਿੱਚ ਫਤਿਹਗੜ੍ਹ ਕੋਰੋਟਾਣਾ ਪਿੰਡ ਇੰਦਗੜ੍ਹ ਦਾ ਬਗੀਚਾ ਕਬੱਡੀ ਦਾ ਸਰਕਾਰ ਐਨ ਕਬੱਡੀ ਦੇ ਦੋ ਮੈਚਾਂ ਤੋਂ ਪਹਿਲਾਂ ਆਪਣੀ ਟੀਮ ਨੂੰ ਲੈ ਕੇ ਪੁੱਜ ਗਿਆ। ਇਹ ਹੈ ਬਿਲਕੁਲ ਸਹੀ ਤੇ ਸੱਚੇ ਖਿਡਾਰੀ ਦੀ ਨਿਸ਼ਾਨੀ। ਆਪਾਂ ਸਵੀਰ ਦਾ ਧੰਨਵਾਦ ਕਰਾਂਗੇ ਇੰਦਗੜ੍ਹ ਦੇ ਬਗੀਚੇ ਦੀ ਟੀਮ। ਆਹ ਦੇਖ ਲਓ ਮੇਰੇ ਵੀਰ ਹੁਣ ਸੁਨੇਹਾ ਵਾਲਿਓ ਉਹ ਪੁੱਜ ਗਏ ਹੈ ਤੇ ਤੁਹਾਡਾ ਮੈਚ ਵੀ ਮੈਨੂੰ ਲੱਗਦਾ ਇਸੇ ਟੀਮ ਨਾਲ ਹੈ। ਆਪਦੀ ਕਬੱਡੀ ਦੇ ਖੇਡ ਮੈਦਾਨ ਵਿੱਚ ਦੇਖੀ ਉਧਰਲੇ ਬੰਨੇ ਇੱਕ ਪਿੰਡ ਹੈ ਸਰਾਜਵਨ ਗੱਭਰੂ ਦਾ ਤੇ ਗੋਲਡੀ ਨਾਮ ਹੈ, ਇਧਰਲੇ ਬੰਨੇ ਸੁੱਖਾ ਲੋਕੋ ਵਾਲਾ ਕਬੱਡੀ ਪੰਜ ਲਈ ਵਾਧਾ ਹੋਇਆ। ਕਬੱਡੀ ਦੇ ਖੇਡ ਮੈਦਾਨ ਵਿੱਚ ਧਾਲੀਵਾਲ ਪਰਿਵਾਰ ਦਾ ਇਹ ਖਿਡਾਰੀ ਆ ਤੱਕੀ ਨੌਜਵਾਨ ਚਾਰ ਜਾਫੀ ਨਗਰੋਂ ਪਿੰਡ ਦੀ ਧਰਤੀ ਦੇ ਭੋਲੇ ਵਰਗੇ, ਗੁਰਜੀਤ ਵਰਗੇ, ਕਬੱਡੀ ਦੇ ਖੇਡ ਨਰਭੈ ਵਰਗੇ ਚਾਰ ਜਾਫੀਆਂ ਦੀ ਘੁੰਮਦੀ ਹੋਈ ਚੈਨ ਦੇ ਵਿੱਚੋਂ ਕਿਹੜਾ ਖਿਡਾਰੀ ਨੌਜਵਾਨ ਉਧਰਲੇ ਬੰਨੇ ਦੇਖਾਂਗੇ ਰਣਜੀਤ ਸਿੰਘ ਦਾਲੀ ਤੇ ਕਬੱਡੀ ਦਾ ਭਾਰ ਤਗੜਾ ਮੈਚ ਚਾਰ ਜਾਫੀਆਂ ਦੇ ਵਿੱਚੋਂ ਇੱਕ ਟੁੱਟ ਕੇ ਲੱਗਾ ਤਾਂ ਦੇਖਾਂਗੇ ਨੌਜਵਾਨ ਸੁੱਖਾ ਲੋਕੋ ਦੀ ਧਰਤੀ ਦਾ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ, ਕਬੱਡੀ ਦੇ ਮਹਾਨ ਬੁਲਾਰੇ ਦਾ ਪਿੰਡ ਹੈ ਅਮਨ ਲੋਕੋ ਮਿਲਿਓ ਨੌਜਵਾਨ। ਉਧਰਲੇ ਬੰਨੇ ਖੇਡ ਮੈਦਾਨ ਵਿੱਚ ਗੁਰਜੀਤ ਕਬੱਡੀ ਪਾਉਂਦਾ ਹੋਇਆ ਇੱਕ ਤੋਤਾ ਦਾ ਗੁਰਜੀਤ ਕੁੜੇ ਜੀ ਦੀ ਕਬੱਡੀ ਨਾਲ ਪ੍ਰੀਤ ਕੁੜੇ ਕੋਲੇ ਪਾਣਾ ਵਿੱਚ ਸੰਗੀਤ ਕੁੜੇ ਅੱਜ ਪਾਣਾ ਦੇ ਵਿੱਚ ਸੰਗੀਤ ਗੁੰਜਣਾ ਹੈ ਸਤਨਾਮ ਸਿੰਘ ਜੀ ਪ੍ਰਧਾਨ ਸਾਹਿਬ। ਉਧਰਲੇ ਬੰਨੇ ਕਬੱਡੀ ਦੇ ਖੇਡ ਮੈਦਾਨ ਵਿੱਚ ਐਨ ਕਹਿੰਦੇ ਗੁੱਟ ਫੜਨ ਲਈ ਕਰਦਾ ਹੋਇਆ ਕੋਸ਼ਿਸ਼ ਇੱਥੇ ਰੱਖ ਜਿਹੜਾ ਪੁਆਇੰਟ ਹੈ ਇਹ ਬੁੱਟਰ ਦੀ ਟੀਮ ਦੇ ਹਿੱਸੇ ਜਾ ਜੁੜਿਆ। ਲਓ ਜੀ ਉਧਰਲੇ ਬੰਨੇ ਕੰਮਿਆਣੇ ਦੀ ਟੀਮ ਪਹੁੰਚੀ ਆ ਫਰੈਂਡ ਦੀ ਕਬੱਡੀ ਕਲੱਬ ਜੀਰਾ, ਜਲਦੀ ਗਰਾਊਂਡ ਵਿੱਚ ਆ ਜਾਵੇ ਫਰੈਂਡ ਦੀ ਕਬੱਡੀ ਕਲੱਬ ਜੀਰੇ ਦੀ ਟੀਮ। ਮਾਲਾ ਕਲਾਂ ਤੇ ਗਗੜਾ ਇੰਦਗੜ੍ਹ ਪੁੱਜ ਗਈ ਆ, ਬਾਬੇ ਕੇ ਸੁਨੇਰ ਪੁੱਜ ਜਾਵੇ। ਇੰਦਗੜ੍ਹ ਦੀ ਟੀਮ ਪੁੱਜ ਗਈ ਆ, ਬਾਬੇ ਕੇ ਸੁਨੇਰ ਜਲਦੀ ਪੁੱਜ ਜਾਵੇ। ਹਿੰਮਤਪੁਰਾ ਤੇ ਲੋਕੋ ਵਕੀਲਾਂ ਵਾਲਾ ਤੇ ਦਾਗੜ ਜੀ, ਇਹ ਟੀਮਾਂ ਜਿੱਥੇ ਮੇਰੀ ਆਵਾਜ਼ ਨੂੰ ਸੁਣਦੀਆਂ ਨੇ ਜਲਦੀ ਕਬੱਡੀ ਦੇ ਖੇਡ ਮੈਦਾਨ ਦੇ ਵੱਲ ਪੁੱਜਦੀਆਂ ਜਾਣ। ਕਿਰਪਾ ਕਰਕੇ ਇਹ ਸਾਰੇ ਪਲੇਅਰ ਚੱਲ ਵੀ ਲੋਕੋ ਵਾਲਿਆ ਪਾ ਵੀ ਕਬੱਡੀ ਨੌਜਵਾਨ ਕਬੱਡੀ ਦੇ ਖੇਡ ਮੈਦਾਨ ਵਿੱਚ ਜਿਸ ਧਰਤੀ ਦਾ ਗੱਗੀ ਦੁਨੀਆਂ ਵਿੱਚ ਮਸ਼ਹੂਰ ਹੋਇਆ ਹੈ ਬਾਜ ਵਾਲੀ ਝਲਕ ਪ੍ਰਸਿੱਧ ਹੋਈ ਹੈ ਪੰਜਾਬ ਭਰ ਦੇ ਖੇਡ ਮੈਦਾਨਾਂ ਵਿੱਚ ਨਹੀਂ ਨੌਜਵਾਨ ਉਧਰਲੇ ਬੰਨੇ ਦੇਖਾਂਗੇ ਲੱਕ ਫੜਿਆ ਭੱਜੀ ਹੋਈ ਕੈਂਚੀ ਉੱਡੀ ਮਾਂ ਮਿੱਟੀ ਦੀ ਧੂੜ। ਆਹ ਦੇਖੀਏ ਵੀ ਕਬੱਡੀ ਦੇ ਅੱਜ ਰਿਕਾਰਡ ਪੈਦਾ ਹੋਣੇ ਇਸ ਧਰਤੀ ਤੇ ਜਿਹੜੇ ਪਾਣੀਆਂ ਚ ਲਾਉਂਦੇ ਲੋਕ ਤਾਰੀਆਂ ਉਹ ਪਾਣੀ ਸਾਡੇ ਪੀਤੇ ਹੋਏ ਹੈ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਹੈ। ਅੱਜ ਜਿਹੜੇ ਕਬੱਡੀ ਦੇ ਸਟਾਰਾਂ ਨੇ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੈ ਉਹ ਗੱਭਰੂ ਅੱਜ ਇਸ ਧਰਤੀ ਤੇ ਧੁੰਮਾਂ ਪਾਉਣਗੇ। ਲਓ ਖੇਡ ਮੈਦਾਨ ਵਿੱਚ ਪੈਂਦੀ ਹੋਈ ਕਬੱਡੀ ਜੀਤਾ ਢਿੱਲੋਂ ਪੁੱਜਿਆ ਆ ਸਾਡਾ ਵੀਰ ਉਧਰਲੇ ਬੰਨੇ ਜਗਤਾਰ ਵਿਲਕਮ ਸਾਂਡ ਸਾਰੇ ਵੀਰ ਅੱਜ ਕਬੱਡੀ ਨੂੰ ਵੇਖਣ ਆਏ ਹੈ। ਤਾਂ ਖੇਡ ਮੈਦਾਨ ਵਿੱਚ ਟੜਿਕ ਪਿੰਡ ਮੱਖਣ ਦਾ ਤੇ ਉਧਰਲੇ ਬੰਨੇ ਦੇਖੀਏ ਨਹੀਂ ਰੀਸਾਂ ਪੱਟਾਂ ਵਿੱਚ ਜਾਣ ਹੋਵੇ ਤਾਲਿਆਂ ਤੇ ਮਾਣ ਹੋਵੇ ਚੁੰਡੀ ਜਾਵੇ ਨਾ ਸਰੀਰ ਉੱਤੇ ਵੱਡੀ ਮਿੱਤਰੋ ਫਿਰ ਜਾ ਕੇ ਖੇਡੀ ਜਾਂਦੀ ਹੈ ਕਬੱਡੀ ਮਿੱਤਰੋ। ਫਤਿਹਗੜ੍ਹ ਕੋਰੋਟਾਣਾ ਪਿੰਡ ਮੋਗੇ ਤੋਂ ਜਦੋਂ ਧਰਮਕੋਟ ਨੂੰ ਜਾਈਏ ਲੈ ਲੋਹਾਰੇ ਦੇ ਚਾਂਗ ਦੇ ਲਾਗੇ ਪਿੰਡ ਆਉਂਦਾ ਹੈ ਨੌਜਵਾਨ ਦਾ ਫਤਿਹਗੜ੍ਹ ਦਾ ਜੋਤੀ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਵਿੱਚ ਖਿਲਾਰੀਆਂ ਹੋਈਆਂ ਬਾਹਾਂ ਹਲਕੀ ਹਲਕੀ ਮਾਂ ਮਿੱਟੀ ਦੀ ਉੱਡੀ ਜਾਂਦੀ ਧੂੜ। ਪੰਜਾਬ ਲਾਈਵ ਨੰਬਰ 1 ਟੈਲੀਕਾਸਟ ਕਰ ਰਿਹਾ ਕਬੱਡੀ ਦਾ ਮਹਾਕੁੰਭ। ਆ ਖੇਡ ਮੈਦਾਨ ਵਿੱਚ ਐਨ ਕਹਿੰਦੇ ਪੰਜਾਬ ਦੇ ਬੱਬਰ ਸ਼ੇਰ ਪੜਦੇ ਆ ਤੇ ਪੜਤੇ ਥਾਪੀ ਫਤਿਹਗੜ੍ਹ ਵਾਲੇ ਨੇ ਮਾਰੀ ਹੈ। ਮੈਂ ਵੀ ਜੜ ਦਾ ਪੁੱਤ ਹਾਰ ਜਾਣ ਵਰਗਾ ਨੀ ਅੱਖਾਂ ਬੰਨ ਕੇ ਤੀਰ ਨਿਸ਼ਾਨੇ ਲਾ ਦੂੰਗਾ ਕੋਈ ਗੱਲ ਨੀ ਮੇਰੇ ਵੀਰ। ਦੱਸੀ ਵੀ ਬਾਈ ਕਿਹੜੀ ਟੀਮ ਜੇਤੂ ਰਹੀ ਹੈ? ਬੁੱਟਰ ਦੀ ਟੀਮ ਇਸ ਮੈਚ ਵਿੱਚੋਂ ਜੇਤੂ ਰਹੀ ਹੈ। ਕੰਮਿਆਣਾ ਪੁੱਜ ਗਿਆ ਫਰੈਂਡ ਦੀ ਕਬੱਡੀ ਕਲੱਬ ਜੀਰੇ ਦੀ ਟੀਮ। ਹਾਲੇ ਤੱਕ ਗੋਲਡੀ ਜੀ ਜਲਦੀ ਲੈ ਕੇ ਪੁੱਜੋ ਮੇਰੇ ਵੀਰ ਜਲਦੀ ਨਾਲ ਜਿਹੜੀ ਫਰੈਂਡ ਦੀ ਕਬੱਡੀ ਕਲੱਬ। ਭੁੰਦਰ ਪਿੰਡ ਦਾ ਕੀਪਾ ਕਬੱਡੀ ਦਾ ਸਟਾਰ ਜਾਫੀ ਹੈ ਬੁੱਟਰ ਜਿੱਤ ਗਿਆ ਜੀ ਬੁੱਟਰ। ਇੰਦਗੜ੍ਹ ਦਾ ਬਗੀਚਾ ਨਾਲ ਹਰਦਾਸੇ ਵਾਲਾ ਸੁੱਖ
ਬਾਬੇ ਕੇ ਸੁਨੇਹਰ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ ਬਾਬੇ ਕੇ ਸੁਨੇਹਰ ਪਿੱਛੇ ਕਰਤਾ ਹੁਣ ਆ ਗਈ ਆ ਜੀ ਦੀਰੇ ਦੀ ਟੀਮ ਵੀ ਗੋਲਡੀ ਸਾਡਾ ਵੀਰ ਇਸ਼ਾਰਾ ਕਰ ਰਿਹਾ ਹੈ ਬਾਬੇ ਕੇ ਸੁਨੇਹਰ ਦੀ ਟੀਮ ਆਪਣੀ ਤਿਆਰੀ ਕਰਕੇ ਗਰਾਊਂਡ ਵਿੱਚ ਆ ਜਾਵੇ ਬਾਬੇ ਕੇ ਸੁਨੇਹਰ ਭਾਗਪੁਰ ਸੌਰੀ ਗਗੜਾ ਤੇ ਮਾਲਾ ਕਲਾਂ ਜੀ ਗਗੜਾ ਵਰਸੇ ਮਾਲਾ ਕਲਾਂ ਇਸ ਤੋਂ ਬਾਅਦ ਹਿੰਮਤਪੁਰਾ ਦੇ ਲੋਕੋ ਵਕੀਲਾਂ ਵਾਲਾ ਤੇ ਦੌਦਰ ਇਹ ਟੀਮਾਂ ਜਲਦੀ ਗਰਾਊਂਡ ਵਿੱਚ ਆ ਜਾਓ।